चढ़दीगला टाइम टी वी के खास प्रोग्राम देश प्रदेश लाइव के सारे दर्शकों का अज्ज दे शो दे विच स्वागत है जिथे पंजाब दे विच बहुत वड्डे पद्धर ते सैमीनार किए जा रहे हैं उत्थे अवेयरनैस नूं लैके साडा प्रोग्राम रोज़ 8:30 तो 9 ते अगले दिन 4:45 तो सवा 5 बजे तक हुंदा जिहदे विच साडे वक्खरे वक्खरे एक्सपर्ट्स अपनी कंपनी की सर्विसिज बारे पंजाब दे विच हो रही काफ़ी सारिया जिहड़ियां समस्यावां जां दिक्कतां जिहड़ियां विद्यार्थियों पेश हो रही ने उन्हां बारे चर्चा करन की कोशिश कर रहे हैं क्योंकि इस वक्त न्यूजीलैंड आस्ट्रेलिया दे वीजे स्ट्रिक्ट ने पर दूजा पासा इह वी इक चंगे स्टूडेंट्स लई वीज़ा किसी भी तरह स्ट्रिक्ट है अज भी बहुत वे पद्धर से वीजा आ रहे हैं अपलाई किमें करना बहुत छोटिया छोटिया गलों का हूँ ख्याल रखना पेगा अगला मुद्दा छड़ा जोड़ा है सब तो पहला अं छेड़न की कोशिश करा रहेगा कैनेडा कैनेडा के इस वक्त गो ग्लोबल वालों वक् शहरों के जोड़े रिप्रजेंटेटिव कॉलेज यूनिवर्सिटियां बुला के मौके पर दाखले दिए जा रहे हैं बहुत सारे बच्चों का समा बच रहा है काफ़ी सारे कॉलेज में मिलकर तुम डिटेल जानकारी ले रहे हो सो इस लड़ी तहत अज एक बार फिर असं नवनीत जी ने सदा दिता कि इस मंच के उपर आकर अपने वालों किए जा रहे सैमीनार्स न्यूजीलैंड और आस्ट्रेलिया के अपलाई कर खास एक वजह रहेगी और वो पिछले की कारण रहेंगे कि सक्सैस रेट लिए गलों का ख्याल रखिए आओ बहुत सारी अहम गल लैके इस मंच के उपर मेरे नाल ने हाजिर बहुत बहुत स्वागत सत श्रीकाल रणबीर जी सत श्रीकाल सारे दर्शकों जिम्मे रणबीर जी ने प्रोग्राम के आगाज किया गल पहला कैनेडा सैमीनार्स की करके उदो बाद न्यूजीलैंड जिन्हों कहा कई बच्चों कहर होया बारे गल करा आस्ट्रेलिया जी दिक्कत आई अगे की रस्ता दिखता है वह उपर डिस्कशन करा रणबीर जी कहर का आलम न्यूजीलैंड यह रहा कि बच्चों की ए आई शुरुआत करिए सैमीनारा तो सैमीनारा का बहुत बड़ा फायदा पंजाब दे विच स्टूडेंट्स नूं इह हो रहा है कि जिथे बहुत नामी ग्रामी जिहड़े कॉलेजेस ते यूनिवर्सिटीआं पंजाब वल शिरकत नहीं सी करदे सो एस पी पी तो बाद लगातार 4-5 साल हो गए हैं एस पी पी तो बाद पंजाब दे विच बहुत टॉप टॉप दे जिहड़े कॉलेजेस ने दाखला देने वास्ते अपनी मार्केटिंग वास्ते अपने अवेयरनैस नूं लैके कि गलत एजेंट्स दे कोल बच्चा ना फसे क्योंकि असीं एक दो शो दे विच पहलां वी गल कीती है कि जे तुहाडे डायरैक्ट आई अप्स कंसलटेंट्स दे नहीं तां जी आई सी वेले मेरे ख्याल रिफंड दे विच बहुत वड्डी प्रॉब्लम आउंदी है इस तों इलावा बहुत सारियां गल्लां हुंदियां ने बस स्टैंड दी ट्रेन दी सुविधा पी जी की सुविधा फूड की सुविधा किन्ना चिर तुहानू जिहड़ा हैगा कॉलेज दे विच जिहड़ी एडमिशन्स तो बाद पढ़ाई करनी पैनी है वर्क राइट्स की होंगे बहुत सारिया छोटी छोटी गल्लां कॉलेज नूं मिलकर तुसीं कर सकदे हो सो यह लड़ी जी है लगातार 1 तरीक तो शुरू की जा रही है 5 तरीक तक 1 तरीक न चंडीगढ़ 3 मोगा 4 जलंधर 4 फिर मोगा शामी 2 समय जिहड़ा हैगा किया जा रहा है 5 तरीक एक बार फिर जलंधर दे विच इन्हां विच बहुत सारिया जिहड़ियां फेमस टॉप दी यूनिवर्सिटी दे कॉलेजेस शिरकत कर रहे हैं सो विद्यार्थियों लई लाहेवंद रहेगा यह सैमीनार क्योंकि सैमीनारां च एक खासियत हुंदी है जिहड़ी मैं खास तौर पर देख रहा कि इत्थे तुहानूं कोई प्रैशराइज़ नहीं किया जाता कि अपनी फाइल देकर जानी है तुसीं वध तों वध सैमीनार जिहड़े अटेंड करो बिल्कुल तो जिथे लगता है कि एक अच्छी जानकारी जिहड़ी मिल रही है उत्थे अपनी फाइल दो एक चंगे जानकारी लैन अपना मन बनाने फाइल कितों लवानी है मेरे तो लवानी किसी होर सज्जन तो लवानी घट्टो घट सारे पासे फिर लैन हाँ सैमीनार का एक नुकसान यह है भी कई बार ओवर कॉन्फिडेंट हो जाते कि मैं 4 ऑफर लैटर मिल गया मेरा वीजा तो आया खड़ा है ऑफर लैटर का मतलब वीजा नहीं है ठीक है मेरे को भी एप्लीकेशन वीवर चल रहा अज भी चल रहा है मैं सैमीनार्स से अपनी कंसल्टेंसी भी छड़ रहा 30-40 हज़ार का टोटल फायदा कर रहा वह सारिया गल् है वो एक गल वक्री है रणवीर जी चाहे मेरे सैमीनार से कोई आ रहा जो बच्चा मैं पंजाब च शरेआम अनाउंस करके जा रहा मेरी कोई कंसल्टेंसी नहीं है सो ना कोई रजिस्ट्रेशन फीस ना कोई कंसल्टेंसी फीस कैनेडा की कोई कोई नहीं 1 तरीक 3 तरीक 4 तरीक 5 तरीक मेरे कोई चार्जस नहीं है टोटली फ्री है बच्चों की ठीक है 30-40 हज़ार बचता बच्चे का सारे खर्चे मिला के एप्लीकेशन फी वेवर कंसल्टेंट के चार्जस वेवर पर मैं फिर भी कहना इस लालच मेरे तो फाइल ना लवायो कि जे तुम मेरे को फाइल लवानी है कला यह सोच के ना लवायो कि भाजी ने कंसल्टेंसी छड़ी ता फाइल लवानी क्योंकि जिथे पेरेंट्स आम तौर पर की हो रणबीर जी सैमीनार एक बहुत चंगी प्रथा एजुकेशन फेयर लोगों ने बड़े बड़े वड्डे लाए बड़े बड़े कामयाब लाए मेरी मुबारक उन्होंने रिप्रजेंटेटिव बच्चों कंसल्टेंट्स जो उन्होंने कामयाब कराया पर एक प्रॉब्लम यह है कि जो आप यह सोच रहे हैं कि फेयर से ऑफर लैटर मिल गई तो मैं कनेडा पहुंच गया वह गलत था क्योंकि फेयर के उपर तुम एक एक्स यूनिवर्सिटी में मिले अज उन्होंने फेयर से उन्होंने थोड़ा ऑफर देती तुम 5 दिन बाद मेरे ऑफिस आए कोई होर यूनिवर्सिटी से ऑफर ले ली पर दौर कितने ना कि पायलट्स तो पिछले भजी जाने या नॉन सीरियस हो जाने शुरू हो जाने सो लैके आप ओवर कॉन्फिडेंट नहीं होना बाकी रिप्रजेंटेटिव का बहुत वाला फायदा ता है रणबीर जी जो आप कोई सवाल करा जेड़ा बच्चों मैं कहना भी जो मेरे को आ रहे हैं जे मेरे को यूनिवर्सिटी ऑफ वाटरलू है NIC है CNC कॉलेज है ओकनैगन कॉलेज है शेरडन कॉलेज है एलगोनक्विन कॉलेज है या कई होर कॉलेज वक्रे
ਆਖਰ ਟਾਈਮ ਤੇ ਰਿਪ੍ਰੈਜ਼ੈਂਟੇਟਿਵਸ ਆਉਂਦੇ ਜਾਂਦੇ ਰਹਿਣਗੇ ਉਸ ਕਾਲਜ ਬਾਰੇ ਘੱਟੋ ਘੱਟ ਜਾਣਕਾਰੀ ਕਰਕੇ ਆਓ ਜਦੋਂ ਆਪਾਂ ਮੇਰੇ ਚੰਡੀਗੜ੍ਹ ਆਫਿਸ ਆਏ ਆਪਾਂ ਐਲਗੋਨਕ ਕਾਲਜ ਦੀ ਸੁਮੰਤ ਸਰੀਨ ਨੂੰ ਮਿਲਣ ਬੈਠੇ ਹਾਂ ਆਪਾਂ ਨੂੰ ਪਤਾ ਨਾ ਚੱਲਦਾ ਵੀ ਕੋਈ ਕੰਸਟਰਕਸ਼ਨ ਦਾ ਪ੍ਰੋਗਰਾਮ ਕਿਹੜਾ ਰੋਬੋਟਿਕਸ ਦਾ ਕਿਹੜਾ ਸਿਵਲ ਦਾ ਕਿਹੜਾ ਆਊਟਕਮਸ ਕੀ ਨੇ ਕਿ ਸਰ ਮੇਰੀਆਂ ਜੋਬਸ ਕਿਵੇਂ ਲੱਗਣਗੀਆਂ ਮੈਨੂੰ ਲੱਗਦਾ ਰਣਵੀਰ ਜੀ ਇਹ ਜਿਹੜੇ ਸੈਮੀਨਾਰ ਨੇ ਸਾਡੇ ਹੋਰ ਕਾਮਯਾਬ ਸਾਊਥ ਇੰਡੀਆ ਵਾਂਗੂ ਉਦੋਂ ਹੋ ਜਾਣਗੇ ਜਦੋਂ ਬੱਚੇ ਆ ਕੇ ਆਊਟਕਮ ਦਾ ਸਵਾਲ ਪੁੱਛਣਗੇ ਜਦੋਂ ਮੈਂ ਕਿਤੇ ਬੰਬੇ ਜਾਂਦਾ ਕਈ ਪਰਸਨਲ ਲੈਵਲ ਤੇ ਮੇਰੇ ਕਈ ਮਿੱਤਰਾਂ ਦਾ ਕੰਮ ਬੰਬੇ 'ਚ ਵੀ ਕੰਸਲਟੈਂਟਸ ਨੇ ਸਾਊਥ ਇੰਡੀਆ 'ਚ ਵੀ ਨੇ ਮੈਂ ਉਹਨਾਂ ਦੇ ਆਫਿਸ ਵਿਜ਼ਿਟ ਕਰਦਾ ਜਦੋਂ ਬੱਚਾ ਕੌਂਸਲਿੰਗ ਕਰਦਾ ਰਣਵੀਰ ਜੀ ਇੰਟਾਇਰਲੀ ਡਿਫਰੈਂਟ ਸਵਾਲ ਮੈਂ ਬੰਬੇ ਦਾ ਤੁਹਾਨੂੰ ਇੱਕ ਇੰਸਟੈਂਟ ਸ਼ੇਅਰ ਕਰਦਾ ਅਸੀਂ ਨਿਊਜ਼ੀਲੈਂਡ ਦਾ ਬੱਚਾ ਬੈਠਾ ਸੀਗਾ ਤੇ ਮੈਨੂੰ ਹਾਸਾ ਵੀ ਆਇਆ ਤੇ ਰੋਣਾ ਵੀ ਆਇਆ ਮੈਂ ਕਿਹਾ ਇਹ ਸਵਾਲ ਮੈਨੂੰ ਕਿਸੇ ਪੰਜਾਬ ਵਾਲੇ ਬੱਚੇ ਨੇ ਅੱਜ ਤੱਕ ਨਹੀਂ ਪੁੱਛਿਆ ਪੰਜਾਬ 'ਚ ਸਾਡਾ ਸਵਾਲ ਭੋਲੇ ਪਾ ਇਹੀ ਹੁੰਦਾ ਜੀ ਮੈਂ ਪਹੁੰਚ ਜਾਵਾਂ ਮੈਂ ਪਹੁੰਚ ਕੇ ਪੱਕਾ ਹੋ ਜਾਊਂਗਾ ਜੀ ਠੀਕ ਹੈ ਇੱਕ ਭੋਲੇ ਪੰਜ ਇਹ ਸਵਾਲ ਜਾਂ ਲਾਲਚ ਇਹ ਸਵਾਲ ਜਿਹੜਾ ਬੰਬੇ ਵਾਲਾ ਬੱਚਾ ਸੀ ਉਹਨੇ ਮੈਨੂੰ ਸਵਾਲ ਪੁੱਛਿਆ ਕਿ ਸਰ ਇਹ ਐਕਸ ਕਾਲਜ ਜਿਹੜਾ ਹੈਗਾ ਇਹਦਾ ਡਿਪਾਰਟਮੈਂਟ ਕਿੰਨੇ ਸਾਲ ਤੋਂ ਰਨ ਕਰ ਰਿਹਾ ਸਰ ਇਹਦਾ ਡੀਨ ਕੌਣ ਹੈ ਸਰ ਇਹਦੀ ਜਿਹੜੀ ਹੈਗੀ ਇੰਡਸਟਰੀ ਰੈਕਗਨੀਸ਼ਨ ਕੀ ਹੈ ਇਹਦੀ ਐਲੂਮਨਾਈ ਐਸੋਸੀਏਸ਼ਨ ਦਾ ਮੈਨੂੰ ਐਡਰੈਸ ਮਿਲ ਸਕਦਾ ਇਹੋ ਜਿਹੇ ਪੰਜ ਸਵਾਲ ਆ ਕੇ ਰਿਪ੍ਰੈਜੈਂਟੇਟਿਵ ਨੂੰ ਪੁੱਛੋ ਕਿ ਸਰ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮੈਂ ਯੂਨੀਵਰਸਿਟੀ ਫਲਾਣੀ 'ਚ ਜਾਂ ਫਲਾਣੇ ਕਾਲਜ 'ਚ ਕੈਨੇਡਾ ਪੜ੍ਹਨ ਆ ਜਾਂ ਤੁਹਾਡੀ ਐਲੂਮਨਾਈ ਆਰਗੇਨਾਈਜੇਸ਼ਨ ਹੈ ਸਰ ਮੈਂ ਉੱਥੋਂ ਦੇ ਬੱਚਿਆਂ ਨੂੰ ਪੁੱਛ ਸਕਦਾ ਕਿ ਸਰ ਆਪਣੀ ਯੂਨੀਵਰਸਿਟੀ ਦਾ ਫੀਡਬੈਕ ਕੀ ਹੈ ਕਾਲਜ ਦਾ ਫੀਡਬੈਕ ਕੀ ਹੈ ਸੋ ਇੰਟੈਲੀਜੈਂਟ ਸਵਾਲ ਕਰੀਏ ਆਪਾਂ ਸੈਮੀਨਾਰ 'ਚ ਆ ਕੇ ਇਹ ਨਹੀਂ ਕਿ ਨਵਨੀਤ ਭਾਜੀ ਬੈਠੇ ਹੈ ਜਾਂ ਮੈਂ ਹੋਰ ਕੋਈ ਭਾਜੀ ਬੈਠੇ ਜਾਂ ਕੋਈ ਕੰਸਲਟੈਂਟ ਬੈਠੇ ਚਲੋ ਜੀ ਹੱਸ ਕੇ ਫਾਈਲ ਦੇਤੇ ਤੁਰਦੇ ਬਣੇ ਉਹ ਇੱਕ ਬਿਜ਼ਨਸ ਐਸਪੈਕਟ ਹੈ ਬਟ ਸੈਮੀਨਾਰਸ ਦਾ ਜਿਹੜਾ ਰੀਅਲ ਮਕਸਦ ਸੀ ਜਦੋਂ ਇਹ ਸ਼ੁਰੂ ਹੋਏ ਸੀਗੇ ਉਹ ਅਵੇਅਰਨੈਸ ਦੇਣਾ ਸੀ ਉਹ ਅਵੇਅਰਨੈਸ ਲੈਣ ਦੇ ਮਕਸਦ ਨਾਲ ਆਪਾਂ ਅੱਜ ਵੀ ਉੱਥੇ ਸਾਰੇ ਬੱਚੇ ਤਾਂ ਮੇਰੇ ਕੋਲ ਸਵਾਲ ਹੀ ਦੋ ਹੁੰਦੇ ਨੇ ਜੀ ਮੈਨੂੰ ਵੀ ਹਾਲਾਂਕਿ ਮੈਂ ਕੰਸਲਟੈਂਟਸ ਨਹੀਂ ਬਹੁਤ ਸਾਰੇ ਬੱਚੇ ਫੋਨ ਨਹੀਂ ਰਣਵੀਰ ਜੀ ਤੁਸੀਂ ਕੰਸਲਟੈਂਟ ਤੋਂ ਵੱਧ ਹੋ ਗਏ ਹੁਣ ਲਾ ਲਾ ਕੇ ਜੀ ਪਹਿਲਾਂ ਤਾਂ ਸਵਾਲ ਉਹ ਕੰਸਲਟੈਂਟ ਠੀਕ ਹੈ ਜੀ ਠੀਕ ਦੇ ਕੀ ਪਰਿਭਾਸ਼ਾ ਹੈ ਮੈਨੂੰ ਤਾਂ ਅੱਜ ਤੱਕ ਇਹ ਸਮਝ ਨਹੀਂ ਲੱਗੀ ਤੁਹਾਨੂੰ ਜਦੋਂ ਕਹਿ ਲਿਆ ਕਿ ਡਾਇਰੈਕਟ ਆਈਐਫਐਸ ਵਾਲੇ ਕੈਂਡੀਡੇਟ ਕੋਲ ਜਾਓ ਉਹਨੂੰ ਕਿਉਂ ਨਹੀਂ ਚੂਜ਼ ਕਰਦੇ ਫਿਰ ਪੁੱਛਣਗੇ ਵੀਜ਼ਾ ਲੱਗ ਜੂਗਾ ਜੀ ਹੁਣ ਵੀਜ਼ੇ ਦੀ ਗਰੰਟੀ ਕੌਣ ਦੇਵੇ ਨਵਨੀਤ ਜੀ ਅਕਸਰ ਕਹਿੰਦੇ ਨੇ ਗੌਡ ਆ ਫਰੋਡ ਹੁਣ ਨਾ ਤਾਂ ਗੌਡ ਹੈਗੇ ਨਾ ਫਰੋਡ ਹੈਗੇ ਫਿਰ ਪੁੱਛਣਗੇ ਪੱਕੇ ਹੋ ਜਾਗੇ ਜੀ ਹੁਣ ਦੱਸੋ ਉਹ ਜਿਹੜੀ ਕਹਾਣੀ 5 ਸਾਲ ਬਾਅਦ ਹੋਣੀ ਆ ਉਹਦਾ ਜਵਾਬ ਕਿਵੇਂ ਸਮਝਦੇ ਜੀ ਮੈਨੂੰ ਇੱਕ ਬੱਚੇ ਨੇ ਬੜਾ ਇੰਟਰਸਟਿੰਗ ਉਹਨੂੰ ਨਾ ਉਦੋਂ ਕੈਨੇਡਾ ਦੀ ਗੱਲਾਂ ਕਰੇ ਮੈਨਾਂ ਕਹਿੰਦਾ ਸਰ ਮੈਨੂੰ ਨਾ ਫਲਾਣੇ ਕੰਸਲਟੈਂਟ ਨੇ ਕਿਹਾ ਵੀ ਤੂੰ 2 ਸਾਲ ਦਾ ਪੋਸਟ ਗ੍ਰੈਜੂਏਟ ਕਰ ਲੈ ਤੈਨੂੰ 3 ਸਾਲ ਦਾ ਵਰਕ ਪਰਮਿਟ ਮਿਲ ਗਿਆ ਪੀਆਰ ਤੇਰੀ ਵੱਟ ਤੇ ਹੈ ਮੈਂ ਕਹਿੰਦਾ ਮੈਨੂੰ ਇੱਕ ਗੱਲ ਦੱਸੀ ਕਿਹੜੀ ਕੈਟੇਗਰੀ 'ਚ ਹੋਏਗੀ ਐਕਸਪ੍ਰੈਸ ਐਂਟਰੀ ਰਹੇਗੀ ਉਦੋਂ ਤੱਕ ਪੁਆਇੰਟ ਸਿਸਟਮ ਰਹੇਗਾ ਕਿਉਂਕਿ ਪ੍ਰੋਵਿੰਸ਼ੀਅਲ ਪ੍ਰੋਗਰਾਮ ਹੈਗਾ ਕੀ ਆ ਜੇ ਕਹਿੰਦਾ ਜੀ ਉਹ ਕੀ ਹੁੰਦਾ ਉਹ ਕੋਲ ਨੂੰ ਪੁੱਛ ਕੇ ਆਏ ਸੋ ਅਸੀਂ ਦੇਖੋ ਤੁਹਾਨੂੰ ਸਟੂਡੈਂਟ ਵੀਜ਼ੇ ਤੇ ਭੇਜਣਾ ਚਾਹੇ ਕੋਈ ਇਮੀਗ੍ਰੇਸ਼ਨ ਲਾਇਰ ਹੈ ਚਾਹੇ ਮੈਂ ਆ ਉਹ ਤੁਹਾਨੂੰ ਪੀਆਰ ਦਾ ਵਾਅਦਾ ਅਗਲਾ ਮੁੱਦਾ ਇੱਕ ਵੱਖਰਾ ਤੁਹਾਡਾ ਪੀਆਰ ਲੈਣੇ ਇੱਕ ਡਿਫਰੈਂਟ ਲਖਰੀ ਲਾਈਨ ਹੈ ਅੱਜ ਕੈਨੇਡਾ ਦੀ ਆਪਾਂ ਐਗਜ਼ਾਮਪਲ ਲੈਨੇ ਪ੍ਰੈਜ਼ੈਂਟ ਉੱਥੇ ਪੂਲ ਸਿਸਟਮ ਆ ਗਿਆ ਅੱਜ ਜਿਹੜਾ ਡੋਮੈਸਟਿਕ ਬੱਚਾ ਪੜ੍ਹ ਰਿਹਾ ਉੱਥੇ ਉਹਨੂੰ ਕਿਸੇ ਨਾ ਕਿਸੇ ਕਾਰਨ ਨੁਕਸਾਨ ਹੋਣਾ ਜਦ ਤੱਕ ਉਹਨੂੰ 600 ਪੁਆਇੰਟ ਉਹ ਲੈਟਰ ਵਾਲੇ ਨਹੀਂ ਮਿਲਨੇ ਪੂਲ ਦੇ ਵਿੱਚ ਉਹਦਾ ਰੋਲਾ ਪੈਣਾ ਸੋ ਕਿਤੇ ਨਾ ਕਿਤੇ ਰੂਲਸ ਚੇਂਜ ਹੁੰਦੇ ਰਹਿੰਦੇ ਨੋ ਡਾਊਟ ਕੋਈ ਨਾ ਕੋਈ ਵੇ ਆਊਟਸ ਨਿਕਲ ਆਉਂਦੇ ਨੇ ਕੰਟਰੀਜ਼ ਦੇ ਵਿੱਚ ਬਟ ਅਸੀਂ ਐਜ਼ ਅ ਕੰਸਲਟੈਂਟ ਇਹੀ ਕਹਿ ਸਕਦੇ ਹਾਂ ਕਿ ਇਸ ਮੁਲਕ 'ਚ ਇਸ ਕੰਮ ਦੀ ਕੋਰਸ ਦੀਆਂ ਨੌਕਰੀਆਂ ਉਪਲਬਧ ਨੇ ਇੱਕ ਕੰਸਲਟੈਂਟ ਦਾ ਰੋਲ ਮੇਰੇ ਖਿਆਲ ਉਸ ਤੋਂ ਉੱਪਰ ਉਹ ਪਲੇ ਨਹੀਂ ਕਰ ਸਕਦਾ ਕੋਰਸ ਸਿਲੈਕਸ਼ਨ ਜਿਹੜੀ ਕਿ ਨੀਂਹ ਪਾ ਕੇ ਦੇ ਸਕਦਾ ਇਮਾਰਤ ਖੜੀ ਕਰ ਸਕਦਾ ਮੁਰਕੀ ਉਹਦੇ ਫਿਊਚਰ ਦਾ ਕੋਈ ਕੰਸਲਟੈਂਟ ਤੁਹਾਨੂੰ ਵਾਅਦਾ ਜੇ ਕਰਦਾ ਝੂਠਾ ਦੂਜੀ ਇੱਕ ਨਵੀਂ ਦੌੜ ਚੱਲ ਗਈ ਅੱਜ ਮੈਂ ਰਣਵੀਰ ਜੀ ਕਹਿਤਾ ਮੇਰੇ ਚਾਰਜਸ ਨਹੀਂ ਹੈਗੇ ਤੇ ਮੈਂ ਕਹਿੰਦਾ ਮੈਂ ਜਿਹੜਾ ਚਾਰਜ ਲੈਂਦਾ ਉਹ ਮਾੜਾ ਸੋ ਮੇਰੇ ਜੇ ਸੈਮੀਨਾਰ ਤੇ ਚਾਰਜ ਵੇਵਡ ਨੇ ਮੈਂ ਕਿਸੇ ਚਾਰਜਸ ਲੈਣ ਨੂੰ ਮਾੜਾ ਨਹੀਂ ਕਹਿ ਰਿਹਾ ਮੈਨੂੰ ਇੱਕ ਬੜੀ ਪਿਆਰੀ ਗੱਲ ਲੱਗੀ ਹਰ ਇੱਕ ਦੀ ਪਾਲਿਸੀ ਹੈ ਰਣਵੀਰ ਜੀ ਕਲਾਇੰਟ ਨੇ ਮੈਨੂੰ ਗੱਲ ਸਮਝਾਈ ਸੀ ਕਹਿੰਦਾ ਬਾਈ ਜੀ ਤਾਂ ਜ਼ਮਾਨਤ ਵਾਲੀ ਗੱਲ ਹੈ ਕਹਿੰਦਾ ਜਿਹਦੇ ਪਰ 10000 ਵਾਲਾ ਵਕੀਲ ਦੇ ਪੈਸੇ ਉਹ 10 ਵਾਲੇ ਕੋਲ ਜਾਂਦਾ 10 ਲੱਖ ਵਾਲਾ 10 ਲੱਖ ਵਾਲੇ ਕੋਲ ਜਾਂਦਾ ਜਿਹਨੂੰ ਜਿੱਥੇ ਚੈਨ ਹੈ ਸੋ ਇਹ ਨਹੀਂ ਕਿ ਮੈਂ ਘੱਟ ਪੈਸੇ ਲੈ ਰਿਹਾ ਮੈਂ ਚੰਗਾ ਜਿਹੜਾ ਵੱਧ ਲੈ ਰਿਹਾ ਉਹ ਮਾੜਾ ਜਾਂ ਜਿਹੜਾ ਵੱਧ ਲੈ ਰਿਹਾ ਉਹ ਚੰਗਾ ਘੱਟ ਲੈ ਰਿਹਾ ਉਹ ਮਾੜਾ ਸੋ ਇਹ ਫੈਸਲੇ ਤੁਸੀਂ ਆਪ ਕਰ ਰਹੇ ਰਮੀਰ ਜੀ ਹੋਇਆ ਕਿ ਪਿਛਲੇ 5 ਸਾਲ 'ਚ ਨਾ ਪੰਜਾਬ 'ਚ ਬੜੀ ਉਲਝਣ ਵੱਧ ਗਈ ਜੇ ਆਪਾਂ ਅੱਜ ਗੱਲ ਯਾਦ ਕਰੀਏ 5 ਸਾਲ ਪਹਿਲਾਂ ਇੱਕ ਇਹੀ ਮੇਰੇ ਖਿਆਲ ਦੇਸ਼ ਪ੍ਰਦੇਸ਼ ਦਾ ਮੰਚ ਸੀ ਜਿੱਥੋਂ ਵਿਦੇਸ਼ ਜਾਣ ਦੀ ਜਾਣਕਾਰੀ ਸ਼ੁਰੂ ਹੋਈ ਅੱਜ ਮੈਂ ਬਹੁਤ ਹੀ ਮਤਲਬ ਹੋਮੇ ਵਾਲੀ ਸਟੇਟਮੈਂਟ ਨਹੀਂ ਕਹਿੰਦਾ ਇਹੋ ਜਿਹੇ ਐਂਕਰ ਬੈਂਦੇ ਨੇ ਜਿਨ੍ਹਾਂ ਨੂੰ ਸਵਾਲ ਨਹੀਂ ਪੁੱਛਿਆ ਜਾਂਦਾ ਟੀਵੀ ਸ਼ੋਅ ਚੱਲਦੇ ਨੇ ਪਰ ਤਰਾਸਦੀ ਹੈ ਕਿ ਜਿਹੜਾ ਭੋਲਾ ਪਾਲਾ ਸਖਸ਼ ਟੀਵੀ ਦੇਖ ਲਓ ਉਹ ਵੀ ਵਿਚਾਰਾ ਫਸ ਜਾਂਦਾ ਉਹ ਗੱਲ ਨੂੰ ਮੰਨਦਾ ਸੋ ਉਸ ਕਈ ਐਂਕਰਾਂ ਨੂੰ ਵਿਚਾਰਿਆਂ ਨੂੰ ਆਪ ਨੂੰ ਸਵਾਲ ਨਹੀਂ ਪਤਾ ਮੈਂ ਨਹੀਂ ਕਹ ਰਿਹਾ ਰਣਵੀਰ ਜੀ ਦੁਨੀਆ ਦੇ ਸਭ ਤੋਂ ਵੱਧ ਐਂਕਰ ਵੱਡੇ ਨੇ ਮੈਂ ਪ੍ਰਮੋਟ ਨਹੀਂ ਕਰ ਰਿਹਾ ਜਾਂ ਕੋਈ ਇਹਨਾਂ ਦੀ ਸਾਥ ਵਾਲੀ ਗੱਲ ਨਹੀਂ ਕਰ ਰਿਹਾ ਬਟ ਸਵਾਲ ਇਹ ਕਹਿ ਰਿਹਾ ਕਿ ਬੱਚਾ ਗੁੰਮਰਾਹ ਹੋਣ ਦੇ ਐਸਪੈਕਟ ਕਿੰਨੇ ਬਣ ਗਏ ਅਖਬਾਰ ਚੱਕੋ USA ਦੇ ਇੰਨੇ ਵੀਜ਼ੇ ਲੱਗ ਗਏ ਇਹ ਦੋਵੇਂ ਪਹਿਲੂ ਹੋਏ ਨੇ ਇਕੱਲਾ ਟੀਵੀ ਲਾਈਨ ਦੇ ਵਿੱਚ ਐਂਕਰਾਂ ਦੀ ਬਹੁਤ ਆਤ ਜਾਂ ਪ੍ਰੋਗਰਾਮਾਂ ਦੀ ਬਹੁਤ ਆਤ ਨਹੀਂ ਹੋਈ ਪਿਛਲੇ 5-7 ਸਾਲਾਂ 'ਚ ਜਿੰਨੇ ਕੁ ਕੰਸਲਟੈਂਟਸ ਮੇਰਾ ਖਿਆਲ ਕਿ ਬਹੁਤ ਕਾਰੋਬਾਰ ਬੰਦ ਕਰਤੇ ਲੋਕਾਂ ਨੇ ਕਈ ਪ੍ਰੋਪਰਟੀ ਡੀਲਰ ਬਣ ਗਏ ਜੀ ਹੁਣ ਪ੍ਰੋਪਰਟੀ ਦਾ ਕੰਮ ਤਾਂ ਫੇਲ ਹੋ ਗਿਆ ਹੁਣ ਕੰਸਲਟੈਂਟਸ ਬਣ ਦਿਓ ਉਹਦਾ ਕੋਈ ਤਜਰਬਾ ਨਹੀਂ ਉਹ ਆਪ ਦਿੱਲੀ ਨਹੀਂ ਟੱਪਿਆ ਅਸੀਂ ਨਿੰਦਣ
ਟੌਪ 5 ਬਿਜ਼ਨਸ ਇੰਸਟੀਚਿਊਟਸ ਦੇ ਵਿੱਚ ਆਂਦਾ ਜੀ, ਟੌਪ 5 ਦੇ ਵਿੱਚ $24,000 ਸਾਲ ਦੀ ਫੀਸ ਹੈ, ਨਾਨ ਐਸਪੀਪੀ ਹੈ, ਕੋਈ ਪ੍ਰੋਬਲਮ ਨਹੀਂ, ਨਾਨ ਐਸਪੀਪੀ ਚ ਵੀ ਉਹਦੇ ਚ ਵੀਜ਼ਾਸ ਆਉਂਦੇ ਨੇ, $10,000 ਤੋਂ ਸਕਾਲਰਸ਼ਿਪ ਸਟਾਰਟ ਕਰਦੇ ਆ। ਕੰਡੀਸ਼ਨ ਇਹ ਹੈ ਕਿ ਬੱਚਾ 2014 ਪਾਸ ਆਊਟ ਹੋਵੇ, 80-85% ਤੋਂ ਉੱਪਰ ਨੰਬਰ ਹੋਣ, ਇੰਗਲਿਸ਼ ਚ ਵੀ 80-85% ਨੰਬਰ ਹੋਣ, ਜੇ ਆਈਲੈਟਸ ਨਹੀਂ ਵੀ ਕੀਤਾ ਹੋਏਗਾ ਨਾ ਰਮੀਰ ਜੀ ਤਾਂ ਵੀ ਲੈ ਜਾਊਗਾ। ਬਟ ਪ੍ਰੋਬਲਮ ਇਹ ਹੈ ਕਿ ਇਹੋ ਜਿਹੇ ਅਦਾਰੇ ਪੰਜਾਬ ਚ ਕਿਉਂ ਨਹੀਂ ਸੀ ਆਉਂਦੇ, ਕਿਉਂਕਿ ਕੰਸਲਟੈਂਟ ਬੱਚਾ ਨਹੀਂ ਦਿੰਦਾ ਚਾਹੀਦਾ। ਮੈਂ ਅਗਲੇ 2-3 ਮਹੀਨਿਆਂ ਬਾਅਦ, ਇਹ ਜਨਵਰੀ ਪਲੈਨਿੰਗ ਹੈ ਜੀ, ਇਹ ਸਾਰੀਆਂ ਯੂਨੀਵਰਸਿਟੀਜ਼ ਦੇ ਇੱਕ ਵੱਖਰਾ ਫੇਅਰ ਲਾਣ ਲੱਗਾ, ਜਿੱਥੇ ਹੋਣਗੇ ਯੂਨੀਵਰਸਿਟੀ ਕਾਲਜ, ਉੱਥੇ ਕਾਲਜ ਹੋਣੇ ਹੀ ਨਹੀਂ, ਸਿਰਫ ਨਾਨ ਐਸਪੀਪੀ ਵੱਡੇ ਅਦਾਰੇ। ਹੁਣ ਜੇ ਮੈਂ ਨਾਨ ਐਸਪੀਪੀ ਕਿਹਾ ਤਾਂ ਲੋਕਾਂ ਨੇ ਕਹਿਣਾ ਵੀ ਐਸਪੀਪੀ ਛੋਟੇ ਕਾਲਜ ਵੀ ਵਾਰ ਦੋ ਵਿੱਚੋਂ ਵਿੱਚ, ਨੋ। ਸੋ ਇਹੋ ਜਿਹੀਆਂ ਇੰਸਟੀਚਿਊਟਸ ਪਈਆਂ ਨੇ ਯੂਕੇ ਦੇ ਵਿੱਚ, ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਜਿਹੜੀਆਂ ਵਰਲਡ ਦੀਆਂ ਟੌਪ ਇੰਸਟੀਚਿਊਟਸ ਕਵਾਈਆਂ ਜਾਂਦੀਆਂ। ਰਣਵੀਰ ਜੀ, ਮੇਰਾ ਨਿੱਜੀ ਤਜਰਬਾ ਹੈ, ਮੇਰਾ ਆਪ ਦੇ ਰਿਸ਼ਤੇਦਾਰ ਦਾ ਮੁੰਡਾ ਰਿਚਰਡ ਆਈਵੀ ਸਕੂਲ ਆਫ ਬਿਜ਼ਨਸ ਤੋਂ ਟੋਰਾਂਟੋ ਤੋਂ ਪੜ੍ਹ ਕੇ $1,60,000 ਸਾਲਾਨਾ ਦੀ ਤਨਖਾਹ ਤੇ ਲੱਗਾ। ਉਹ ਇੰਸਟੀਚਿਊਟ ਵਰਲਡ ਦੀਆਂ ਟੌਪ 10 ਚ ਆਉਂਦੀ। ਸੋ ਇਹ ਨਹੀਂ ਹੈ ਕਿ ਕੈਨੇਡਾ ਚ ਇਹੋ ਜਿਹੇ ਕਾਲਜ ਇੰਸਟੀਚਿਊਟਸ ਨਹੀਂ ਹੈਗੇ। ਹੁਣ ਯੂਨੀਵਰਸਿਟੀ ਆਫ ਵਾਟਰਲੂ ਜਿਹੜੀ ਮੇਰੇ ਨਾਲ ਆ ਰਹੇ ਹੈ, ਉਹਨਾਂ ਦੀ ਐਵਰੇਜ ਬੱਚੇ ਦੀ ਜਿਹੜੀ ਸੈਲਰੀ ਹੈ ਸਟਾਰਟਿੰਗ $1,00,000 ਤੋਂ। ਸੋ ਇਹ ਨਹੀਂ ਹੈ ਵੀ ਕੈਨੇਡਾ ਚ ਪੜ੍ਹਾਈ ਨਹੀਂ ਹੈ ਜਾਂ ਪੰਜਾਬ ਵਾਲੇ ਪੜ੍ਹ ਨਹੀਂ ਸਕਦੇ। ਲੋੜ ਹੈ ਕਿ ਆਪਾਂ ਨੂੰ ਵਿਜ਼ਨ ਆਪਣੇ ਉਸ ਲੈਵਲ ਤੱਕ ਲਿਜਾਣੀ ਪਏਗੀ। ਇਹੀ ਇੱਕ ਜ਼ਰੂਰਤ ਹੈਗੀ ਅੱਜ ਪੰਜਾਬ ਦੇ ਵਿੱਚ ਅਵੇਅਰਨੈਸ ਦੀ, ਕਿ ਤੁਸੀਂ ਕਿਸ ਚੀਜ਼ ਦੇ ਵਿੱਚ ਫਿੱਟ ਹੋਣੇ ਹੋ, ਕਿਹੜੇ ਕਾਲਜ, ਕਿਹੜੇ ਕੋਰਸ, ਔਰ ਕਿਸ ਏਜੰਟਸ ਰਾਹੀਂ ਤੁਸੀਂ ਜਾਣਾ ਹੈਗਾ। ਹੁਣ ਏਜੰਟਸ ਦੀ ਚੋਣ ਵੇਲੇ ਅਸੀਂ ਕਿੰਨਾ ਕੁ ਮੇਰੇ ਖਿਆਲ ਕਹਿ ਕੇ ਥੱਕ ਕੇ, ਜ਼ੁਬਾਨ ਵੀ ਫਿਸਲਣ ਲੱਗ ਪਈ ਹੈ, ਥਕਾਵਟ ਵੀ ਹੋ ਜਾਂਦੀ ਹੈ। ਏਜੰਟ ਦੀ ਚੋਣ ਪਲੀਜ਼ ਧਿਆਨ ਨਾਲ, ਬਹੁਤ ਸਾਰੀਆਂ ਐਡਵਰਟੀਜ਼ਮੈਂਟ ਅੱਜ ਪੰਜਾਬ ਦੇ ਵਿੱਚ ਆਉਂਦੀਆਂ ਨੇ, ਘੱਟੋ ਘੱਟੀ ਜਾ ਕੇ ਉਹਨਾਂ ਨੂੰ ਪੁੱਛ ਲਓ ਕਿ ਕਿਹੜੇ ਕਾਲਜ ਨਾਲ ਤੁਹਾਡੇ ਟਾਈ ਅਪਸ ਨੇ ਜੀ, ਕਿਹੜਾ ਕਾਲਜ ਤੁਹਾਡੇ ਨਾਲ ਬੈਠਣ ਨੂੰ ਤਿਆਰ ਹੈ। ਸੈਮੀਨਾਰਾਂ ਦੇ ਵਿੱਚ ਮੈਂ ਦੂਜੀ ਵਾਰੀ ਕਹਿ ਰਿਹਾ, ਬੈਠਣ ਦਾ ਜਾਂ ਮਿਲਣ ਦਾ ਇਹ ਵੱਡਾ ਫਾਇਦਾ ਹੁੰਦਾ ਕਿ ਤੁਹਾਨੂੰ ਘੱਟੋ ਘੱਟੀ ਪਤਾ ਲੱਗਦਾ ਕਿ ਇੱਕ ਉਹਦੇ ਵਿੱਚ ਜਿਹੜੇ ਸੈਮੀਨਾਰ ਦੇ ਵਿੱਚ ਸ਼ਿਰਕਤ ਕਰ ਰਹੇ ਕਾਲਜ ਨੇ ਉਹ ਡਾਇਰੈਕਟਰ ਨੇ, ਇਸੇ ਕਰਕੇ ਕਾਲਜ ਜਿਹੜੇ ਹੈਗੇ ਤਾਂ ਹੀ ਆ ਕੇ ਆਪਣੇ ਏਜੰਟਸ ਦੇ ਨਾਲ ਬੈਠਦੇ ਨੇ। ਸੋ ਅਗਲਾ ਮੁੱਦਾ ਜਿਹੜਾ ਸਾਡਾ ਹੈਗਾ ਨਿਊਜ਼ੀਲੈਂਡ, ਨਿਊਜ਼ੀਲੈਂਡ ਦੇ ਵਿੱਚ ਵੀ ਬਹੁਤ ਵੱਡੀ ਰਿਜੈਕਸ਼ਨਸ ਆ ਰਹੀ ਹੈ। ਹਰ ਇੱਕ ਨੇ ਬੋਰਡ ਲਾਏ ਲਗਾਤਾਰ ਪਿਛਲੇ 3-4 ਸਾਲਾਂ ਤੋਂ, ਜਦੋਂ ਦਾ ਸਿੰਗਾਪੁਰ ਦਾ, ਸਾਈਪ੍ਰਸ ਦਾ ਕੰਮ ਬੰਦ ਹੋਇਆ, ਵਿਦਾਊਟ ਆਇਲਸ ਨਿਊਜ਼ੀਲੈਂਡ ਨੇ ਸ਼ੁਰੂ ਕਰਤਾ ਸੀ, ਲੋਕਾਂ ਨੇ ਇੱਧਰ ਦੀ ਐਡਵਰਟੀਜ਼ਮੈਂਟ ਦੇਣੀ ਸ਼ੁਰੂ ਕਰਤੀ। ਜਿਹੜਾ ਥੋੜ੍ਹਾ ਜਿਹਾ ਪਿਛਲੇ 1 ਸਾਲ ਤੋਂ ਲਗਾਤਾਰ ਆਸਟ੍ਰੇਲੀਆ ਦਾ ਕੰਮ ਘਟਿਆ, ਨਿਊਜ਼ੀਲੈਂਡ ਵੱਲ ਹੋ ਗਏ। ਨਿਊਜ਼ੀਲੈਂਡ ਵਿੱਚ ਐਡੀਆਂ ਵੱਡੀਆਂ ਧਾਂਦੜੀਆਂ ਹੋਈਆਂ, ਜਿੱਥੇ ਵਿਦਾਊਟ ਆਇਲਸ ਬੱਚੇ ਭੇਜੇ ਗਏ, ਉੱਥੇ ਵੱਡੇ ਪੱਧਰ ਦੇ ਉੱਪਰ MOI ਲੈਟਰ ਛਪੇ, ਗਲਤ ਫੰਡ ਲਾਏ ਗਏ, ਗਲਤ ਐਕਸਪੀਰੀਅੰਸ ਲਾਏ ਗਏ। ਠੀਕ ਹੈ, ਸਟਾਰਟਿੰਗ ਦੇ ਵਿੱਚ ਉਹਨਾਂ ਤੋਂ ਅਣਜਾਣੇ ਕੁਛ ਕਾਫੀ ਸਾਰੇ ਵੀਜ਼ਾ ਦਿੱਤੇ ਗਏ, ਪਰ ਜੋ ਹਾਲਾਤ ਮੇਰੇ ਖਿਆਲ ਹੁਣ ਬਣੇ ਹੋਏ ਨੇ 2 ਮਹੀਨਿਆਂ ਤੋਂ, ਹੁਣ ਤਾਂ ਮੇਰੇ ਖਿਆਲ ਬਹੁਤ ਸਾਰੇ ਏਜੰਟਸ ਦੁਕਾਨਾਂ ਬੰਦ ਕਰ ਰਹੇ ਨੇ। ਬੱਚਿਆਂ ਲਈ ਦੁਖਾਂਤ ਹੈ ਤੇ ਕੰਸਲਟੈਂਟ ਲੌਬੀ ਲਈ ਮੈਨੂੰ ਬੜੀ ਖੁਸ਼ੀ ਹੈ। ਮੈਨੂੰ ਬੱਚਿਆਂ ਲਈ ਬਹੁਤ ਵੱਡਾ ਦੁਖਾਂਤ ਹੈ ਜਿਨ੍ਹਾਂ ਨੂੰ ਮਾਰ ਪਈ, ਜਿਨ੍ਹਾਂ ਦੇ ਪੈਸੇ ਗਏ, ਪਰ ਦੁੱਖ ਸੁੱਖ ਇਸ ਗੱਲ ਦਾ ਹੁੰਦਾ ਕਿ ਜਦੋਂ ਅਸੀਂ 2 ਸਾਲ 2 ਮਹੀਨੇ 6 ਮਹੀਨੇ ਪਹਿਲਾਂ ਸੰਘ ਪਾੜ ਪਾੜ ਕਹਿੰਦੇ ਸੀਗੇ ਵੀ ਇਹ ਚੀਜ਼ਾਂ ਨਹੀਂ ਚੱਲਣੀਆਂ, ਲੋਕੀ ਕਹਿੰਦੇ ਸੀ ਬਾਈ ਜੀ ਮੇਰੇ ਵਾਲੇ ਤਾਂ ਜੁਗਾੜ ਕਰਾ ਤਾ। ਅੱਜ ਰਣਵੀਰ ਜੀ ਉਸ ਬੱਚੇ ਬਾਰੇ ਸੋਚੋ ਜਿਹਦਾ ਵੀਜ਼ਾ ਲੱਗ ਗਿਆ, ਜਿਹਨੂੰ AIP ਆ ਗਈ, ਉਹਨੇ ਕਾਲਜ ਨੂੰ ਫੀਸ ਭੇਜਤੀ, ਉਹਨੇ ਕਿਹਾ ਜੀ ਮੇਰਾ ਪਾਸਪੋਰਟ ਸਟਿੱਕਰ ਲੱਗ ਕੇ ਆ ਰਿਹਾ, ਜਦੋਂ ਉਹਨੂੰ ਲੈਟਰ ਆਉਂਦੀ ਕਿ ਤੇਰੀ AIP ਰਿਵੋਕ ਹੋ ਗਈ, ਤੇਰਾ ਕਰੈਕਟਰ ਇਸ਼ੂ ਲੱਗ ਗਿਆ, ਹੈਂਸ ਯੂ ਕੈਨ ਨਾਟ ਅਪਲਾਈ, ਮੇਰੇ ਖਿਆਲ ਉਸ ਤੋਂ ਵੱਡਾ ਦੁਖਾਂਤ ਉਸ ਪਰਿਵਾਰ ਲਈ ਨਹੀਂ ਹੋ ਸਕਦਾ। ਉਹ ਗਰੀਬ ਨੇ ਤਾਂ ਭਾਵੇਂ ਖੰਡ ਪੜਦਾ ਭੋਗ ਵੀ ਪਾ ਲਿਆ ਹੋਵੇ ਘਰੇ, ਭਾਵੇਂ ਪਾਰਟੀਆਂ ਵੀ ਕਰ ਰਹੀਆਂ ਹੋਵੇ, ਚੱਲਾ ਏਜੰਟ ਲਈ ਤਾਂ ਇੱਕ, ਤੁਸੀਂ ਬੜੀ ਸੋਹਣੀ ਗੱਲ ਕੀਤੀ, ਉਹਦੇ ਲਈ ਤਾਂ ਇੱਕ ਵੀਜ਼ਾ ਅਪਲਾਈ ਕਰਤਾ, ਆ ਗਿਆ ਨਹੀਂ ਆ ਗਿਆ, ਪਰ ਉਹ ਪਰਿਵਾਰ ਕਿੰਨੀ ਉਮੀਦਾਂ ਰੱਖਦਾ ਹੁੰਦਾ, ਔਰ ਜਦੋਂ ਨਹੀਂ ਆਉਂਦਾ ਕਿੰਨਾ ਦੁੱਖ ਹੁੰਦਾ ਉਹੀ ਜਾਣਦਾ। ਰਣਵੀਰ ਜੀ ਮਤਲਬ ਮੇਰੀ ਬੱਚਿਆਂ ਅੱਗੇ ਵੀ ਇੱਕ ਰਿਕੁਐਸਟ ਹੈਗੀ ਹੈ, ਯੰਗ ਬੱਚੇ ਨੇ, ਇਹਨਾਂ ਚੀਜ਼ਾਂ ਨੂੰ ਦਿਲ ਤੇ ਲਾ ਕੇ ਕੋਈ ਗਲਤ ਫੈਸਲੇ ਨਾ ਲਿਓ, ਕੰਸਲਟੈਂਟ ਨਾਲ ਲੜਨ ਦਾ ਕੋਈ ਫਾਇਦਾ ਨਹੀਂ, ਹੁਣ ਘਰਦਿਆਂ ਨਾਲ ਲੜਨ ਦਾ ਕੋਈ ਫਾਇਦਾ ਨਹੀਂ, ਆਪਦੀ ਰਾਹ ਅੱਗੇ ਆਪਾਂ ਨੂੰ ਜੀਵਨ ਦੀ ਚਲਾਉਣੀ ਪੈਣੀ ਹੈ। ਇਹ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਰਣਵੀਰ ਜੀ ਹੋਇਆ ਕਿ ਜਦ ਮੇਰੇ ਵਰਗੇ ਨੇ ਮਨਾ ਕਰਤਾ ਵੀ ਮੇਰੇ ਕੋਲ ਰਣਵੀਰ ਜੀ ਇਹੋ ਜਿਹੇ ਕੇਸਿਸ ਨੇ, ਮੈਂ ਬੱਚਿਆਂ ਦੀ ਜ਼ਿੰਦਗੀ ਨਹੀਂ ਖਰਾਬ ਕਰਨਾ ਚਾਹੁੰਦਾ ਜਿਨ੍ਹਾਂ ਨੂੰ ਮੈਂ ਮਨਾ ਕੀਤਾ, ਹੋਰ ਕੰਸਲਟੈਂਟ ਨੇ ਨਕਲੀ MOI ਤੇ ਬੱਚੇ ਭੇਜੇ, ਮੇਰੇ ਕੋਲ ਕੇਸ ਹੈ, ਮੈਂ ਬੋਲ ਸਕਦਾ, ਪਰ ਇੱਕ ਬੱਚੇ ਦੀ ਲਾਈਫ ਹੈ, ਮੈਂ ਕਦੀ ਜ਼ਿੰਦਗੀ 'ਚ ਨਹੀਂ ਬੋਲਾਂਗਾ। ਪ੍ਰੋਬਲਮ ਕੀ ਰਹੀ ਪੰਜਾਬ ਦੇ ਵਿੱਚ ਕਿ ਸਾਨੂੰ ਹਮੇਸ਼ਾ ਲਾਲਚ ਵੱਲ ਠੱਗੇ ਜਾਣ ਦੀ ਆਪ ਨੂੰ ਆਦਤ ਹੈ। ਜੇ ਆਪਾਂ ਕਹਿਤਾ ਵੀ ਇੱਕ ਪੀਅਰਸਨ ਟੈਸਟ ਆਫ ਇੰਗਲਿਸ਼ PTE ਕਰ ਲਿਆ, 5.5 ਬੈਂਡ ਆ ਜਾਣੇ ਹੈ। ਮੈਂ PTE ਦੀ ਅਕੈਡਮੀ ਖੋਲੀ ਰਣਵੀਰ ਜੀ, 47 ਬੱਚਾ ਮੇਰੇ ਕੋਲ ਚੰਡੀਗੜ੍ਹ 'ਚ PTE ਕਰ ਰਿਹਾ, 47 ਬੱਚਾ ਮੇਰੇ ਕੋਲ PTE ਕਰ ਰਿਹਾ, ਉਹ 47 ਦੇ 47 ਨਿਊਜ਼ੀਲੈਂਡ ਪਹੁੰਚਣਗੇ, ਇਹ ਵੀ ਗੱਲ ਪੱਕੀ ਹੈ, ਕਿਉਂਕਿ ਉਹ 5-5 ਬੈਂਡ ਵਾਲੇ ਬੱਚੇ ਸੀਗੇ, ਆਸਟ੍ਰੇਲੀਆ ਵਾਲੇ ਬੱਚੇ ਪਾਲਿਸ਼ ਹੋ ਰਹੇ ਨੇ, ਐਲੀਕੋਸ ਹਟੇ ਵਜੇ। ਜੇ ਤਾਂ ਨਿਊਜ਼ੀਲੈਂਡ ਹਾਈ ਕਮਿਸ਼ਨ ਕਹਿੰਦੀ ਹੈ, ਉਹ 2-4 ਗੱਲਾਂ ਸਿੰਪਲ ਕਹਿੰਦੀ ਹੈ, ਉਹ ਕਹਿੰਦੀ ਤੁਸੀਂ ਮੈਨੂੰ ਫੰਡ ਦਿਖਾਏ FTS, ਮੈਂ ਅੱਜ ਮੰਚ ਤੇ ਸਮਝਾ ਦੇਣਾ, ਕਈ ਕੰਸਲਟੈਂਟ ਦੇ ਕੰਮ ਆਜੂ, ਸ਼ਾਇਦ ਬੱਚੇ ਬਚ ਜਾਣ। ਉਹ ਕਹਿੰਦੇ ਵੀ ਅੱਜ ਤੁਸੀਂ ਦਿਖਾਇਆ ਕਿ ਮੈਂ ਨਿਊਜ਼ੀਲੈਂਡ FTS 'ਚ ਜਾਣਾ, ਮੇਰੇ XYZ ਬੈਂਕ 'ਚ ਖਾਤਾ ਨੰਬਰ ਇੰਨੇ 'ਚ ਪੈਸੇ ਪਏ ਨੇ, ਤੁਸੀਂ ਦਿਖਾਤਾ, ਉਹਨਾਂ ਨੇ ਫੋਨ ਕਰਕੇ ਵੈਰੀਫਾਈ ਕਰ ਲਿਆ, ਵੈਰੀ ਗੁੱਡ। ਹੁਣ ਜਿੱਦਣ ਵੀਜ਼ਾ ਲੱਗ ਗਿਆ, AIP ਆ ਗਈ, ਉਹ ਕਹਿੰਦਾ ਪੈਸੇ ਇਸੇ ਖਾਤੇ 'ਚ ਨਿਊਜ਼ੀਲੈਂਡ ਜਾਣੇ ਚਾਹੀਦੇ, ਇਹ ਮੇਰੀ ਸ਼ਰਤ ਹੈ।
ਹੁਣ ਹੁੰਦਾ ਜਿਹੜੇ ਫਾਈਨੈਂਸ਼ੀਅਲ ਲੌਬੀ ਵਾਲੇ ਲੋਕੀ ਸੀ ਉਹਨਾਂ ਦਾ ਕੰਮ ਨਹੀਂ ਹੋਣਾ, ਉਹ ਫਸ ਗਏ। ਸੋ ਜਿਹੜਾ ਜੈਨੂਇਨ ਉਹਨੂੰ ਕੋਈ ਤਕਲੀਫ ਨਹੀਂ, ਉਹਨਾਂ ਨੇ ਕੋਈ ਕੰਡੀਸ਼ਨ ਬਣਾਈ ਨਹੀਂ ਰਣਵੀਰ ਜੀ, ਉਹਨਾਂ ਨੇ ਇੱਕ ਸਵਾਲ ਇਹ ਕੀਤਾ ਵੀ ਜਿਹੜੀ ਤੁਹਾਡੇ ਨੇ ਤਾਂ ਭੇਜੋ ਭੇਜੋ ਸਿੱਧੀ ਜੀ, ਤੁਸੀਂ ਮੈਨੂੰ ਕਿਹਾ ਮੈਂ ਤੁਸੀਂ ਆ ਕੇ ਕਹਿੰਦੇ ਨਵਨੀਤ ਜੀ ਮੇਰੇ ਪੈਸੇ ਪਏ, ਮੈਂ ਕਹੂੰ ਲਿਆ ਕਰ ਲਿਆਓ, ਲੈਣ ਲੱਗੇ ਮੈਂ ਤੁਹਾਨੂੰ ਉੱਥੋਂ ਲੈ ਦਿੰਦਾ, ਉਹ ਕਿਉਂ? ਉਹਦੇ 'ਚ ਕੋਈ ਨਾ ਕੋਈ ਧਾਂਦਲੀ ਹੈ, ਜਿਹੜੇ ਤੁਸੀਂ ਦਿਖਾਏ ਆ ਉਹੀ ਭੇਜੋ। ਦੂਜਾ ਐਕਸਪੀਰੀਅੰਸ ਤਾਂ ਮੈਂ ਸਦੇਵ ਕਹਿੰਦਾ ਰਿਹਾ ਕਿ ਕਦੀ ਨਿਊਜ਼ੀਲੈਂਡ ਨਾਲ ਪੰਗਾ ਨਾਲ ਉਹ ਔਨ ਸਾਈਟ ਕਰ ਲੈਂਦੇ ਨੇ, ਇੰਟਰਵਿਊਜ਼ ਸਟਰੋਂਗਰ ਹੋ ਗਈਆਂ ਨੇ। ਜੇ ਰਿਲੇਸ਼ਨਸ਼ਿਪ 'ਚ ਕੋਈ ਥਰਡ ਪਾਰਟੀ ਪੈਸਾ ਲਾ ਰਿਹਾ ਉਹ ਤਾਂ ਵੀ ਪ੍ਰੂਫ ਚਾਹੀਦਾ, ਉਹ ਥਰਡ ਪਾਰਟੀ ਹੀ ਪੈਸੇ ਪੇ ਕਰੇਗਾ, ਆਪਣੇ ਅਕਾਊਂਟ 'ਚੋਂ ਹੀ ਪੇ ਕਰੇਗਾ। ਜੇ ਕਹਿ ਰਹੇ ਹੋ ਵੀ ਦਾਦਾ ਪੈਸੇ ਦਿਖਾ ਰਿਹਾ, ਕੋਈ ਨਹੀਂ ਪੁੱਤ ਦਾਦੇ ਨੂੰ ਕਹਿ ਭੇਜ, ਵੀ ਦਿਖਾਉਣ ਲੱਗਿਆ ਦਾਦਾ ਭੇਜਣ ਲੱਗਿਆ ਡੈਡੀ ਵਾਲਾ ਹੋ ਗਿਆ। ਛੇੜਿਆ ਸੀ ਵੀ ਜਦੋਂ ਤੁਹਾਨੂੰ ਥਰਡ ਬੰਦਾ ਕੋਈ ਸਪੋਰਟ ਕਰ ਰਿਹਾ ਤਾਂ ਇਹ ਵੀ ਤਾਂ ਮੁੱਦਾ ਉੱਠ ਸਕਦਾ ਐਮਬੈਸੀ ਵੱਲੋਂ ਕਿ ਵਾਏ 15-20-30 lakh ਰੁਪਏ ਕਿਉਂ ਖਰਚਣ ਤੁਹਾਡੇ ਤੇ ਤਿਆਰ ਹੈ, ਜੇ ਕੋਈ ਤਿਆਰ ਹੈ ਤਾਂ ਭੇਜੋ ਹੁਣ ਭੇਜੋ। ਵੀ ਜੇ ਮੈਂ ਭੜਕ ਮਾਰ ਮਾਰ ਕੇ ਐਫੀਡੇਵਿਟ ਦਿੱਤਾ ਕਿ ਜੀ ਮੈਂ ਫਾਈਨੈਂਸ਼ੀਅਲੀ ਰਣਵੀਰ ਜੀ ਨੂੰ ਸਪੋਰਟ ਕਰੂੰਗਾ, ਹੁਣ ਟਾਈਮ ਆ ਗਿਆ ਦਿਓ ਪੈਸੇ। ਸੋ ਇਹ ਚੀਜ਼ ਉਹਨਾਂ ਨੇ ਕਰਤੀ, ਇੱਕ ਟ੍ਰੈਜਡੀ ਨਹੀਂ ਹੈ, ਇੱਕ ਹਕੀਕਤ ਹੈ। ਔਰ ਮੇਰੇ ਹਿਸਾਬ ਨਾਲ ਰਣਵੀਰ ਜੀ ਬੜਾ ਸੁਖਾਵਾਂ ਮਾਹੌਲ ਆਊਗਾ, ਇਹਦੇ ਨਾਲ ਬੜਾ ਸੁਖਾਵਾਂ ਮਾਹੌਲ, ਕਲੀਅਰ ਆਊਗਾ ਸਿਸਟਮ। ਜਿਹੜੇ ਕੰਸਲਟੈਂਟ ਸਾਫ ਸੁਥਰੇ ਤਰੀਕੇ ਨਿਊਜ਼ੀਲੈਂਡ ਕਰਨਾ ਚਾਹੁੰਦੇ ਆ, ਨਿਊਜ਼ੀਲੈਂਡ ਨੂੰ ਆਪਾਂ ਕੀ ਬਣਾਤਾ ਸੀ, ਇੱਕ ਬਿਜ਼ਨਸ ਆਈਟੀ ਹੱਬ। ਆਪਾਂ ਇੱਥੋਂ ਤੱਕ ਭੁੱਲ ਗਏ ਸੀ ਕਿ ਨਿਊਜ਼ੀਲੈਂਡ ਦੇ ਵਿੱਚ ਕੋਰਸਸ ਕਿੰਨੇ ਨੇ, ਸ਼ਹਿਰ ਕਿੰਨੇ ਨੇ। ਰਣਵੀਰ ਜੀ ਮੈਂ ਪੰਜਾਬ 'ਚ ਤੁਹਾਡੀ ਮਦਦ ਨਾਲ ਕੁੱਕਰੀ ਪ੍ਰਮੋਟ ਕੀਤੀ ਜੀ, ਅੱਜ ਪੰਜਾਬ 'ਚ ਡੈਰੀ ਫਾਰਮਿੰਗ ਵਾਂਗ ਕੁੱਕਰੀ ਦੀ ਪੂਰੀ ਅੱਗ ਲੱਗੀ ਹੈ। ਮੇਰੇ ਕੋਲ ਗਿਆਨੀ ਧਿਆਨੀ ਬੰਦਾ ਆਇਆ, ਮੈਂ ਕਿਹਾ ਵੀ ਤੈਨੂੰ ਤੇਰੇ ਕੰਸਲਟੈਂਟ ਨੇ ਕਿਹਾ ਸੀ ਨੌਨ ਵੈਜ ਖਾਣਾ ਪਊਗਾ, ਕਹਿੰਦਾ ਉਹਨੇ ਕਿਹਾ ਸੀ ਖਾਣਾ ਤਾਂ ਨਹੀਂ ਪਊਗਾ, ਬਣਾਉਣਾ ਪਊਗਾ ਸ਼ਾਇਦ। ਮੈਂ ਕਿਹਾ ਸ਼ਾਇਦ ਦਾ ਮਤਲਬ ਕੀ ਹੈ? ਮੈਂ ਕਿਹਾ ਤੂੰ ਗੂਗਲ ਕੀਤਾ, ਆਪਣੇ ਕੋਰਸ ਦੇ ਕੰਟੈਂਟ ਪੜ੍ਹੇ, ਸਾਰਾ ਦਿਨ ਚਿਕਨ ਮੀਟ ਆ ਉੱਥੇ, ਸ਼ਾਇਦ ਆਲੂ ਦੀਆਂ ਦੋ ਤਿੰਨ ਸਬਜ਼ੀਆਂ ਸਿਖਾ ਦੇਣ ਬਣਾਉਣੀ, ਇੱਕ ਅੱਧੀ ਕੋਈ ਆਲੂ ਲੂ ਜੀ ਆਉਂਦੇ ਹੋਣੇ ਬਣਾਉਣੇ, ਹੋਰ ਤਾਂ ਕੀ ਸਿਖਾਉਣਾ। ਸੋ ਕੋਰਸਿਸ ਜਿਹੜੇ ਵੀ ਦੇ ਰਹੇ ਹਾਂ, ਚਾਹੇ ਆਪਾਂ ਇੰਜੀਨੀਅਰਿੰਗ ਬੇਸਡ ਗੱਲ ਕਰ ਰਹੀਏ। ਇੱਕ ਨਿਊਜ਼ੀਲੈਂਡ ਦੇ ਬੱਚੇ ਨੇ ਮੈਨੂੰ ਬੜਾ ਪਿਆਰਾ ਸਵਾਲ ਪੁੱਛਿਆ, ਕਹਿੰਦਾ ਸਰ ਮੈਨੂੰ ਇੱਕ ਗੱਲ ਦੱਸੋ, ਤੁਸੀਂ ਵੀ ਕੁੱਕਰੀ ਦੀ ਗੱਲ ਕਰਦੇ ਹੋ, ਤੁਸੀਂ ਡੈਰੀ ਫਾਰਮਿੰਗ ਦੀ ਗੱਲ ਕਰਦੇ ਹੋ, ਤੁਸੀਂ ਬਿਜ਼ਨਸ ਦੀ ਗੱਲ ਕਰਦੇ ਹੋ, ਸਰ ਉੱਥੇ ਇੰਜੀਨੀਅਰ ਹੈ ਨਹੀਂ? ਸੋ ਮੈਨੂੰ ਕਿਤੇ ਨਾ ਕਿਤੇ ਗੱਲ ਚੁੱਭੀ, ਮੈਂ ਕਿਹਾ ਯਾਰ ਵਾਕਈ ਆਪਾਂ ਪੰਜਾਬ ਦੇ ਵਿੱਚ ਇਹਨੂੰ ਇੱਕ ਬਿਜ਼ਨਸ ਆਈਟੀ ਹੱਬ ਬਣਾਤਾ, ਮੈਂ ਬਿਜ਼ਨਸ ਖਤਮ ਨੂੰ ਕਾਊਂਟਰ ਕਰਨ ਲਈ ਕੁੱਕਰੀ ਤੇ ਡੈਰੀ ਲੈ ਰਹੇ, ਇਹ ਚੀਜ਼ਾਂ ਨੂੰ ਆਪਾਂ ਭੁੱਲ ਗਏ। ਸੋ ਇੰਜੀਨੀਅਰਿੰਗ ਦੀ ਜੇ ਗੱਲ ਹੈ, ਬੱਚੇ ਬਹੁਤ ਤੁਸੀਂ ਭੇਜੇ, ਮੈਂ ਬੱਚਾ ਬਹੁਤ ਮਿਲੇ ਵੀ, ਬਿਲਕੁਲ ਮੈਂ ਮੰਚ ਤੇ ਬਹੁਤ ਨਹੀਂ ਹੈ, ਪਰ ਮੇਰੇ ਕੋਲ ਸਿਵਲ ਇੰਜੀਨੀਅਰਿੰਗ 'ਚ ਬਹੁਤ ਭੇਜਿਆ ਹੋਇਆ ਬੱਚਾ, ਕ੍ਰਾਈਸਟ ਚਰਚ 'ਚ ਵੀ ਹੈ ਮੇਰਾ, ਮਕੈਨੀਕਲ 'ਚ ਵੀ ਬੱਚਾ, ਮੇਰਾ ਇਲੈਕਟ੍ਰੋਨਿਕਸ 'ਚ ਵੀ ਬੱਚਾ, ਮੇਰਾ ECE 'ਚ ਵੀ ਬੱਚਾ, ਮੇਰਾ ਕੰਪਿਊਟਰ ਇੰਜੀਨੀਅਰਿੰਗ 'ਚ ਵੀ ਬੱਚਾ। ਸੋ ਮੈਂ ਮੰਚ ਤੇ ਆਈਟੀ ਦੀ ਗੱਲ ਘੱਟ ਤਾਂ ਕਰਦਾ ਕਿਉਂਕਿ ਆਈਟੀ ਵਾਲੇ ਬੱਚੇ ਪੀਆਰ ਵੀ ਲੱਗੇ, ਉਹ ਕੋਈ ਵੱਖਰੀ ਗੱਲ ਹੈ। ਬਟ ਆਈਟੀ ਦੀ ਜੇ ਆਪਾਂ ਗੱਲ ਕਰੀਏ, ਆਈਟੀ ਪੋਸਟ ਗ੍ਰੈਜੂਏਟ ਅੰਡਰ ਗ੍ਰੈਜੂਏਟ ਲੈਵਲ ਦੋਨਾਂ ਤੇ ਆਪਸ਼ਨਸ ਹੈਗੀਆਂ ਨੇ, ਪਰ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਹੈ। ਕੁੱਕਰੀ ਡੈਰੀ ਆਪਾਂ ਕਿਉਂ ਲਿਆਂਦੇ? ਕਿਉਂਕਿ ਕੁੱਕਰੀ ਡੈਰੀ ਦੇ ਵਿੱਚ ਜੌਬਸ ਬਹੁਤ ਜ਼ਿਆਦਾ ਸੀ, ਘੱਟ ਮਿਹਨਤ ਨਾਲ, ਮਤਲਬ ਮਿਹਨਤ ਤਾਂ ਕਰਨੀ ਪੈਂਦੀ ਵੀ ਘੱਟ ਅਕੈਡਮਿਕ ਮਿਹਨਤ, ਘੱਟ ਪੜ੍ਹਾਈ ਦੇ ਨਾਲ ਕਾਮਯਾਬੀ ਵੱਲ ਨੂੰ ਚਾਂਸ ਨੇ। ਸੋ ਜਿੱਦਾਂ ਹੁਣ ਸਿਵਲ ਇੰਜੀਨੀਅਰਿੰਗ ਦਾ ਪ੍ਰੋਗਰਾਮ ਹੈ ਰਣਵੀਰ ਜੀ, ਕ੍ਰਾਈਸਟ ਚਰਚ 'ਚ ਅਸੀਂ ਸਿਵਲ ਇੰਜੀਨੀਅਰ ਭੇਜੇ ਮੁੰਡੇ, ਹੁਣ ਤਾਂ ਆਕਲੈਂਡ ਦੇ ਵਿੱਚ ਵੀ ਆ ਗਏ, ਜਾਂ ਮਾਨੇ ਕਹੋ MIT 'ਚ ਮੈਂ ਬੱਚੇ ਭੇਜੇ ਮਕੈਨੀਕਲ ਵਾਲੇ, ਉਹ ਬੱਚਿਆਂ ਦੀ ਜੀਵਨ ਸ਼ੈਲੀ ਬਦਲ ਗਈ, ਉਹ ਥੋੜੇ ਜਿਹੇ ਆਮ ਬੱਚਿਆਂ ਤੋਂ ਹਟ ਗਏ ਨੇ, ਉਹ ਪੜ੍ਹਾਈ ਵੱਲ ਉਹਨਾਂ ਨੂੰ ਜ਼ਿਆਦਾ ਧਿਆਨ ਲਾ ਰਿਹਾ ਪੈ ਰਿਹਾ, ਕਲੱਬਿੰਗ ਘੱਟ ਕਰ ਰਹੇ ਨੇ, ਪਰ ਉਹ ਇੱਕ ਗੱਲ ਬੜੇ ਖੁਸ਼ ਹੈ ਕਿ ਸਰ ਸਾਨੂੰ ਰੈਲੇਵੈਂਟ ਪਾਰਟ ਟਾਈਮ ਜੋਬ ਲੱਭਣੀ ਸ਼ੁਰੂ ਹੋ ਗਈ। ਸੋ ਉਹਦੀਆਂ ਨਿਊਜ਼ੀਲੈਂਡ ਵਿੱਚ ਇੰਜੀਨੀਅਰਸ ਦੀ ਜੋਬਸ ਆਸਟ੍ਰੇਲੀਆ ਕੈਨੇਡਾ ਨਾਲੋਂ ਘੱਟ ਹੈ, ਇਸ 'ਚ ਕੋਈ ਡਾਊਟ ਨਹੀਂ, ਪਰ ਬੱਚਾ ਵੀ ਘੱਟ ਹੈ। ਹੁਣ ਜੇ ਆਪਾਂ ਕ੍ਰਾਈਸਟ ਚਰਚ ਦੀ ਗੱਲ ਕਰੀਏ, ਕੰਸਟਰਕਸ਼ਨ ਜਾਂ ਸਿਵਲ ਦਾ ਕੰਮ ਉੱਥੇ ਕਿੰਨਾ ਕੁ ਵੱਡਾ, ਤੁਸੀਂ ਆਪ ਬਿਲਕੁਲ ਬਿਲਕੁਲ ਸਾਰਾ ਸ਼ਹਿਰ ਉਸਾਰੀ ਤੇ 20,000-20 ਤੱਕ ਉਹਨਾਂ ਨੇ ਪੂਰਾ ਸ਼ਹਿਰ ਖੜਾ ਕਰਨਾ, ਤੇ ਮੇਰਾ ਖਿਆਲ ਅਗਲੇ 5 ਸਾਲ ਤੱਕ ਜੋਬਸ ਦੀ ਕਮੀ ਨਹੀਂ ਹੋ ਸਕਦੀ। ਨਿਊਜ਼ੀਲੈਂਡ ਨੇ ਜੋਬ ਮਾਰਕੀਟ ਨੂੰ ਅਸੈਸ ਕਰਦੇ ਹੋਏ ਲਿਸਟਾਂ ਬਣਾਈਆਂ ਹੋਈਆਂ ਰਣਜੀਤ ਜੀ, ਇਮੀਡੀਏਟ ਸ਼ਾਰਟ ਸਕਿੱਲ ਲਿਸਟ, ਕੈਂਟਰਬਰੀ ਸ਼ਾਰਟ ਸਕਿੱਲ ਲਿਸਟ, LTSSL, ਸੋ ਲਿਸਟਾਂ ਬਣਾਈਆਂ। ਇਹਨਾਂ ਚੀਜ਼ਾਂ ਨੂੰ ਅੰਡਰਸਟੈਂਡ ਕਰੋ, ਇਹ ਕਿਉਂ ਬਣਾਈਆਂ ਗਈਆਂ, ਇਹਨਾਂ ਦੇ ਕੀ ਕਾਰਨ ਨੇ, ਇਹਨਾਂ ਦੇ ਉੱਪਰ ਸਾਡਾ ਭਵਿੱਖ ਕਿਵੇਂ ਬਣਦਾ। ਸੋ ਇਹ ਕੰਸਲਟੈਂਟ ਦਾ ਕਿਤੇ ਨਾ ਕਿਤੇ ਰੋਲ ਪਲੇ ਕਰਦਾ ਕਿ ਉਹਦਾ ਆਫਿਸ ਉੱਥੇ ਹੈ, ਜਾਂ ਉਹ ENZ ਹੈ, ਜਾਂ ਉਹ ਨੌਨ ਟ੍ਰੇਨਡ ਹੈ, ਜਾਂ ਉਹ ਇੰਡੀਆ ਦਾ ਸਭ ਤੋਂ ਵੱਡਾ, ਜਾਂ ਅਵਾਰਡ ਵਿਨਿੰਗ ਆ, ਜਾਂ ਮੈਂ ਆ, ਜਾਂ ਤੁਹਾਡੇ ਮਹੱਲੇ ਵਾਲਾ ਕੋਈ ਵੀ ਹੈ। ਸੋ ਅੰਡਰਸਟੈਂਡ ਇਹ ਕਰੋ ਕਿ ਉਹ ਤੁਹਾਨੂੰ ਕੋਰਸ ਵੱਲੋਂ ਸਹੀ ਗਾਈਡੈਂਸ ਦੇ ਰਿਹਾ, ਦੈਟ ਇਜ਼ ਵਾਟ ਮੈਟਰਸ। ਬਿਲਕੁਲ, IPP ਦੀ ਐਗਜ਼ਾਮਪਲ ਹੋ ਰਿਹਾ ਰਣਵੀਰ ਜੀ, ਭਾਈ ਪੰਜਾਬ ਦੇ ਵਿੱਚ IPP ਦੀਆਂ ਇਹ ਜਿਹੜੀਆਂ ਇਸ਼ੂ ਕੀਤੀਆਂ ਹੋਈਆਂ, ਕੈਂਸਲ ਕੀਤੀਆਂ ਗਈਆਂ, IPP 'ਚ ਇੰਟਰਵਿਊ ਲਿੱਤੀ ਗਈ, ਕਿਉਂ ਲਿੱਤੀ ਗਈ, ਸਿਸਟਮ ਅਬਿਊਜ਼ ਹੋਇਆ। ਅੱਛਾ ਪਰਮ ਜੀ ਆਏ ਹਨ, ਮੇਰੇ ਖਿਆਲ ਡੇਰੀ ਦਾ ਜਿਹੜੀ ਐਡਮਿਸ਼ਨ ਹੈ ਜ਼ੋਰਾਂ ਤੇ ਹੋਊਗੀ। ਬਿਲਕੁਲ, ਡੇਰੀ ਦੀ ਅੱਜ ਵੀ ਸੈਮੀਨਾਰ ਹੋ ਕੇ ਹਟਿਆ ਸਵੇਰੇ ਪਰਮ ਜੀ ਨਾਲ, ਕਾਫੀ ਚੰਗਾ ਰਿਹਾ ਉਹ। ਸੋ ਡੇਰੀ ਫਾਰਮਿੰਗ ਦੀ ਜੁਲਾਈ ਇਨਟੇਕ ਭਰਦੀ ਜਾ ਰਹੀ ਹੈ, ਸੋ ਮੇਰਾ ਖਿਆਲ ਡੇਰੀ ਵਾਲੇ ਨਿਆਣੇ ਘੱਟੋ ਘੱਟ ਇੱਕ, ਮੈਨੂੰ ਸਮਝ ਨਹੀਂ ਆਈ ਹੋਰ ਗੱਲ ਰਣਵੀਰ ਜੀ, ਜੁਲਾਈ ਇਨਟੇਕ ਵਾਲੇ ਨਾ ਘਰੇ ਸਹੁਰੇ ਹੈ। ਮੈਂ ਮੰਚ ਤੋਂ ਇੱਕ ਹੋਰ ਰਿਕੁਐਸਟ ਕਰਕੇ ਜਾਣਾ, ਮੇਰੇ ਕੋਲ 40-50 ਬੱਚੇ ਨੇ ਆਫਰ ਲੈਟਰ ਮੰਗਾਈ ਹੈ, ਨਾਲੇ ਮੈਡਮ ਨੂੰ ਫੋਨ ਤੇ ਕਹਿ ਦੇਣਗੇ ਹਾਲ ਤਾਂ ਜੁਲਾਈ ਬਹੁਤ ਦੂਰ ਹੈ ਜੀ, ਆ ਜਾਊਂਗੇ। ਜੁਲਾਈ ਦੂਰ ਨਹੀਂ ਹੈ ਭਗਤਾ, ਮਈ ਆ ਗਈ,
ਫਾਈਲਾਂ ਲਾ ਦਿਓ। ਆਓ ਆਪ ਅਵੇਅਰ ਹੋਈਏ, ਆਪਣੇ ਮਾਂ ਪਿਓ ਨੂੰ ਅਵੇਅਰ ਕਰੀਏ, ਨੈੱਟ ਦਾ ਵਰਤੋਂ ਜਿਹੜੀ ਹੈਗੀ ਹੈ ਉਹ ਇਕੱਲਾ ਇੰਜੋਏ ਐਂਟਰਟੇਨਮੈਂਟ ਵਾਸਤੇ ਨਾ ਕਰੀਏ, ਉੱਥੇ ਸਾਨੂੰ ਜਿਹੜੀਆਂ ਚੀਜ਼ਾਂ ਲੱਭਦੀਆਂ ਨੇ। ਹਾਏ ਵੀ ਇੱਕ ਸੱਚ ਹੈ, ਇੱਕ ਤਰਾਸਦੀ ਇੱਕ ਕੌੜਾ ਸੱਚ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਨੈੱਟ ਦੇ ਉੱਪਰ ਅਵੇਲੇਬਲ ਨਹੀਂ, ਟੈਕਨੀਕਲ ਚੀਜ਼ਾਂ। ਹੁਣ ਕਈ ਵਾਰੀ ਬੱਚਾ ਉੱਥੇ ਜਾ ਕੇ ਭੁਗਤਦਾ ਹੈਗਾ। ਅੱਜ ਹੀ ਸਵੇਰੇ ਸਵੇਰੇ ਇੱਕ ਆਸਟ੍ਰੇਲੀਆ ਤੋਂ ਫੋਨ ਆਇਆ ਜਿਹਦੇ ਵਿੱਚ ਬੜੀ ਦੁੱਖ ਭਰੀ ਖਬਰ ਵੀ ਸੀ ਕਿ ਇੱਕ ਸਧਾਰਨ ਪਰਿਵਾਰ 'ਚੋਂ ਗਿਆ ਹੋਇਆ ਬੱਚਾ ਜਿਹਨੂੰ ਦੋ ਵਾਰੀ ਫੇਲ ਕਰ ਦਿੱਤਾ ਗਿਆ ਨਵਨੀਤ ਜੀ, ਔਰ ਕਾਲਜ ਦਾ ਲਾਲਚ ਵੀ ਉਹਦੇ ਵਿੱਚ ਸਾਹਮਣੇ ਆ ਰਿਹਾ, ਕਾਫੀ ਸਾਰੀਆਂ ਚੀਜ਼ਾਂ ਨੇ, ਔਰ ਉਹਨਾਂ ਦੇ ਕੰਟਰੈਕਟ ਵੀ ਟੁੱਟ ਗਏ ਐਸ ਪੀ ਪੀ ਦੇ, ਔਰ ਬੱਚੇ ਖਮਿਆਜ਼ਾ ਭੁਗਤ ਰਹੇ ਨੇ। ਹੁਣ ਬੱਚਿਆਂ ਨੂੰ ਕਿਹਾ ਜਾ ਰਿਹਾ ਤੁਸੀਂ, ਬਹੁਤ ਸਾਰੇ ਬੱਚੇ 572 'ਚ ਸ਼ਿਫਟ ਹੋ ਗਏ, ਉਹਨਾਂ ਦਾ ਭਵਿੱਖ ਵੀ ਖਤਰੇ ਦੇ ਵਿੱਚ ਹੈਗਾ। ਬੜੀਆਂ ਸਾਰੀਆਂ ਰਿਊਮਰਸ ਆਸਟ੍ਰੇਲੀਆ ਸੰਬੰਧੀ ਆ ਰਹੀਆਂ ਨੇ, ਪਰ ਦੂਜਾ ਪਾਸਾ ਇਹ ਵੀ ਹੈ ਕਿ ਪੋਜੀਸ਼ਨ ਟਾਈਟ ਹੋਣ ਕਰਕੇ ਕੁਛ ਚੰਗੇ ਏਜੰਟਸਾਂ ਨੂੰ ਇਸ ਚੀਜ਼ ਦਾ ਫਾਇਦਾ ਵੀ ਹੋ ਰਿਹਾ ਕਿ ਹੁਣ ਤਰੀਕੇ ਨਾਲ ਜਿਹੜਾ ਹੈਗਾ ਆਸਟ੍ਰੇਲੀਆ ਦਾ ਕੰਮ ਚੱਲੂਗਾ। ਦੂਜੀ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਐਡ ਘਟੀ ਹੈ, ਸ਼ੁਕਰ ਹੈ, ਨਹੀਂ ਤਾਂ ਆਸਟ੍ਰੇਲੀਆ ਦੀ ਐਡ ਹੁੰਦੀ ਸੀ ਨੋ ਓਲਡ ਫੰਡ ਸਪੌਸ, ਇੱਕ ਦਿਨ ਪੁਰਾਣਾ ਵਿਆਹ, ਗਰੰਟਡ ਵੀਜ਼ਾ, ਕੋਈ ਜਿਹੜੇ ਆਇਲਸ ਦੀ ਜ਼ਰੂਰਤ ਨਹੀਂ ਹੈ, ਇਸ ਤਰ੍ਹਾਂ ਦੀ ਐਡਵਰਟੀਜ਼ਮੈਂਟ ਔਫਰ ਲੈਟਰ ਦੋ ਦਿਨਾਂ ਦੇ ਵਿੱਚ। ਅੱਜ ਪਤਾ ਲੱਗਿਆ ਮੇਰੇ ਖਿਆਲ ਇੱਕ ਨਿਊਜ਼ੀਲੈਂਡ ਤੋਂ ਬਾਅਦ ਜਾਂ ਨਿਊਜ਼ੀਲੈਂਡ ਦੇ ਨਾਲ ਨਾਲ ਕਿੰਨੀ ਪੋਜੀਸ਼ਨ ਆਸਟ੍ਰੇਲੀਆ ਦੀ ਟਾਈਟ ਹੋਈ ਹੈਗੀ ਹੈ। ਪਰ ਦੂਜਾ ਪਾਸੇ ਇਹ ਹੈ ਨਵਨੀਤ ਜੀ ਕਿ ਜਿਹੜਾ ਬੱਚਾ ਜਾਣ ਦਾ ਚਾਹਵਾਨ ਹੈਗਾ ਉਹਨੇ ਜਾਣਾ ਤਾਂ ਹੈ ਹੀ ਹੈ ਆਸਟ੍ਰੇਲੀਆ, ਉਹਦੇ ਲਈ ਇਸ ਵਕਤ ਕੀ ਸਿਚੁਏਸ਼ਨ ਹੈ ਰਮੀਰ ਜੀ? ਇੱਕ ਨਾ ਅੱਜ ਮੈਂ ਬੜੇ ਇੰਟਰਸਟਿੰਗ, ਮੈਂ ਇੱਕ ਕਾਲਜ ਨਾਲ ਆਸਟ੍ਰੇਲੀਆ 'ਚ ਕੰਮ ਕਰਦਾ, ਆਸਟ੍ਰੇਲੀਆ ਕਾਲਜ ਸਿਡਨੀ ਦੇ ਨਾਲ, ਉਹਨਾਂ ਨੇ ਇੱਕ ਮੈਨੂੰ ਬੜਾ ਇੰਟਰਸਟਿੰਗ ਫਾਰਮ ਭੇਜਤਾ ਪਰਸੋਂ ਰਮੀਰ ਜੀ, ਕਹਿੰਦੇ ਆਵਰ ਨਿਊ ਗਾਈਡਲਾਈਨ 5 ਪੁਆਇੰਟ ਬਣਾਤੇ, ਕਹਿੰਦਾ ਜੇ 5 'ਚੋਂ 3 ਟਿਕ ਹੋ ਗਏ ਨਾ ਤਾਂ ਤੁਸੀਂ ਬੱਚਾ ਨਹੀਂ ਭੇਜ ਸਕਦੇ, ਹਾਈ ਰਿਸਕ ਸਟੇਟ ਪੰਜਾਬ ਬਾਈ ਡਿਫਾਲਟ ਟਿਕਟ ਹੈ, 5 'ਚ 1 'ਚੋਂ ਬੈਂਡ ਘੱਟ ਹੈ ਬਾਈ ਡਿਫਾਲਟ ਟਿਕ ਹੈ, 50% ਨੰਬਰ ਥੱਲੇ ਹੈ ਟਿਕ ਹੈ, ਬੱਚਾ ਨਹੀਂ ਜਾ ਸਕਦਾ। ਸੋ ਪੰਜਾਬ ਦਾ ਇੱਕ ਨੈਗੇਟਿਵ ਤਾਂ ਆਪਾਂ ਨੂੰ ਲਾਣਤ ਵਾਲੀ ਗੱਲ ਹੈ, ਸ਼ਰਮ ਵਾਲੀ ਗੱਲ ਹੈ, ਮੈਂ ਪੰਜਾਬੀ ਹਾਂ, ਪੰਜਾਬੀ ਉਹ ਮਰੂੰਗਾ, ਪਰ ਜਦੋਂ ਹਾਈ ਰਿਸਕ ਸਟੇਟ ਪੰਜਾਬ, ਹੈਦਰਾਬਾਦ, ਹਰਿਆਣਾ, ਉੱਤਰਾਖੰਡ, ਜੰਮੂ ਨੂੰ ਡਿਕਲੇਅਰ ਕਰਤਾ ਜਾਂਦਾ ਕਾਲਜਾਂ ਵੱਲੋਂ, ਉਹ ਕਿਤੇ ਨਾ ਕਿਤੇ ਆਪਾਂ ਨੂੰ ਬੜਾ ਸੈਡ ਲੱਗਦਾ। ਸੋ ਕੁੱਲ ਮਿਲਾ ਕੇ ਉਹਨਾਂ ਨੇ ਜਿਹੜੀ ਸਾਨੂੰ ਹੁਣ ਅੰਡਰਸਟੈਂਡਿੰਗ ਆਈ ਹੈ, 2013-14 ਪਾਸ ਆਊਟ ਬੱਚਾ 14 ਹੀ ਲੈ ਰਹੇ ਹੈ, 13 ਨੂੰ ਵੀ ਬਹੁਤ ਘੱਟ ਕਾਲਜ ਲੈ ਰਹੇ ਹੈ, 50% ਤੋਂ ਉੱਪਰ ਮਾਰਕਸ ਹੋਣ, 5.5 ਬੈਂਡ ਓਵਰਆਲ, ਨੋ ਲੈਸ ਦੈਨ 5 ਬੈਂਡ, ਸਬਜੈਕਟਸ ਤੱਕ ਵੀ ਥੋੜ੍ਹੀ ਜਿਹੀ ਰੈਲੇਵੈਂਸੀ ਨੂੰ ਵੀ ਤਵੱਜੋ ਦਿੱਤੀ ਜਾ ਰਹੀ ਹੈ, ਇਹਨਾਂ ਚੀਜ਼ਾਂ ਦੇ ਨਾਲ ਪ੍ਰੋਸੈਸ ਚੱਲੂਗਾ। ਕਈ ਬੱਚਿਆਂ ਦੀ ਰਿਜੈਕਸ਼ਨ ਬਹੁਤ ਵੱਡੇ ਪੱਧਰ 'ਤੇ ਆਈ ਹੈ ਪਿਛਲੇ 15 ਦਿਨਾਂ 'ਚ, ਮੇਰਾ ਖਿਆਲ ਹਾਲੇ ਕਈਆਂ ਨੇ ਸੁਣ ਲਈ ਹੋਣੀ ਜਾਂ ਸੁਣ ਲੈਣਗੇ, ਅੰਬੈਸੀ ਨੇ 2012-13 ਵਾਲੇ ਕਈ ਬੱਚਿਆਂ ਨੂੰ ਸਿੰਪਲੀ ਇਹ ਲਿਖ ਕੇ ਰਿਜੈਕਟ ਕਰਤਾ ਕਿ ਸਿਮਿਲਰ ਕੋਰਸ ਤੇਰੇ ਕੋਲ ਇੰਡੀਆ 'ਚ ਅਵੇਲੇਬਲ ਆ, ਤਾਂ ਉੱਥੇ ਕਰਨ ਜਾ ਰਹੇ, ਕੋਈ ਸਵਾਲ ਨਹੀਂ ਪੁੱਛਿਆ, ਅੰਬੈਸੀ ਕੋਲ ਪਾਵਰ ਹੈ। ਦੂਜੀ, ਆਸਟ੍ਰੇਲੀਆ 'ਚ ਲੋਕ ਜਿਹੜੀ ਗੱਲਾਂ ਖੇਡਦੇ ਸੀ ਨੋ ਓਲਡ ਫੰਡ ਰਿਕੁਆਇਰਡ, ਫਲਾਣਾ ਟਮਖਾਣਾ, ਇਹਦਾ ਵੀ ਆਉਂਦਾ ਹੋਵੇ, ਤੁਸੀਂ ਟਾਈਮ 'ਚ ਹਾਲ ਦੇਖ ਲਿਓ, ਜੋ ਨਿਊਜ਼ੀਲੈਂਡ ਨੇ ਕੀਤੀ ਆਸਟ੍ਰੇਲੀਆ ਉਸ ਤੋਂ ਵੱਧ ਕਰੂਗਾ। ਪਰ ਦੂਜੇ ਪਾਸੇ ਜਿਹੜਾ ਬੱਚਾ 2014 ਪਾਸ ਆਊਟ ਹੈ, 5.5 ਬੈਂਡ ਹੈ, ਉਹਦੀ ਜ਼ਿੰਦਗੀ ਸੌਖੀ ਹੋ ਗਈ, ਕਿਉਂਕਿ ਅੱਗੇ ਉਹ ਗਰੀਬ ਵੀ 2-2, 4-4 ਮਹੀਨੇ ਬਾਕੀ ਨਾਲ ਲਟਕਦਾ ਸੀਗਾ, ਸਾਡੇ ਕੋਲ 4-4, 6-6 ਮਹੀਨੇ ਲੱਗੇ ਬੱਚਿਆਂ ਦੇ ਵੀਜ਼ੇ ਆਉਂਦੇ, ਕਈਆਂ ਦੇ 6-6 ਮਹੀਨੇ ਫਾਈਲ ਲੱਗੇ ਹੋ ਗਏ, ਵੀਜ਼ੇ ਨਹੀਂ ਆਏ ਹਾਲੇ। ਸੋ ਘੱਟੋ ਘੱਟੀ ਉਹ ਭੀੜ ਖਤਮ ਹੋ ਕੇ ਇੱਕ ਕਲੀਅਰ ਜਿਹਾ ਵਾਤਾਵਰਨ ਸਾਹਮਣੇ ਨਿਕਲ ਕੇ ਆ ਗਿਆ ਕਿ ਸਾਨੂੰ ਬੱਚਾ ਜੈਨੂਇਨ ਟੈਂਪਰੇਰੀ ਐਂਟਰੈਂਟ, 2 ਸਾਲ ਪਹਿਲਾਂ ਜਿਹੜੀ ਆਪਾਂ ਗੱਲ ਕਰਦੇ ਸੀ GTE ਪ੍ਰੋਫਾਈਲ ਦੀ, ਉਹਦੇ ਉੱਪਰ ਆ ਕੇ ਕਿਤੇ ਨਾ ਕਿਤੇ ਗੱਲ ਫਿਰ ਮੁੱਕੀ ਹੈ ਜੀ। ਸੁਣੀ ਜੀ, ਇਸ ਵਕਤ ਇੱਕ ਬੱਚੇ ਨੇ ਹੋਰ ਬੜਾ ਵਧੀਆ ਸਵਾਲ ਸਾਨੂੰ ਭੇਜਿਆ ਹੈਗਾ ਆਸਟ੍ਰੇਲੀਆ ਸੰਬੰਧੀ ਕਿ ਜਿਹੜੇ ਵੀਜ਼ਾਸ ਨਹੀਂ ਆ ਰਹੇ, ਅਸੀਂ ਕੀ ਕਰੀਏ ਉਸ ਹਾਲਤ ਦੇ ਵਿੱਚ, ਏਜੰਟਸ ਨੂੰ ਗੱਲ ਕਰਦੇ ਹਾਂ? ਰਣਵੀਰ ਜੀ, ਇਮੀਗ੍ਰੇਸ਼ਨ ਦੀ ਵੈਬਸਾਈਟ ਦੇ ਉੱਪਰ ਇੱਕ ਈਮੇਲ ID ਹੈਗਾ, ਏਜੰਟ ਨੂੰ ਕਹੋ ਉਸ ਤੇ ਮੇਲ ਪਾਏ ਜੇ ਵੀਜ਼ਾ ਆਫੀਸਰ ਨਹੀਂ ਪਤਾ, ਕਿਉਂਕਿ ਅੰਬੈਸੀ ਨੇ ਕੋਈ ਤੁਹਾਡੀ 4 ਮਹੀਨੇ ਫਾਈਲ ਰੱਖ ਕੇ ਸਿਰ ਥੱਲੇ ਸੋਣਾ ਨੀਗਾ, ਵੀਜ਼ਾ ਆਫੀਸਰ ਨੂੰ 2 ਵਾਰੀ ਨੌਕ ਕਰੀਏ, ਉਹ ਡਿਸੀਜਨ ਦੇਗਾ, ਜੇ ਲੱਗਦਾ ਡਿਸੀਜਨ ਨਹੀਂ ਆ ਰਿਹਾ, ਤੁਸੀਂ ਕੰਟੀਨਿਊ ਕਰਨਾ ਚਾਹੁੰਦੇ ਹੋ, ਵਿਦਡਰਾ ਕਰਨਾ ਚਾਹੁੰਦੇ ਹੋ, ਉੱਥੋਂ ਤੱਕ ਦਾ ਫੈਸਲਾ ਵੀ ਤੁਹਾਨੂੰ ਲੈ ਲੈਣਾ ਚਾਹੀਦਾ। ਸੋ 6-6 ਮਹੀਨੇ ਅੰਬੈਸੀ 'ਚ ਫਾਈਲ ਰੱਖਣ ਦਾ, 4-4 ਮਹੀਨੇ ਰੱਖਣ ਦਾ ਕੋਈ ਲਾਭ ਨਹੀਂ ਹੈ, ਰਾਈਟ? ਕਈ ਵਾਰੀ ਕੀ ਹੋਣਾ ਅੱਗੇ ਕਿ ਬੱਚੇ ਨੂੰ ਉਹਨਾਂ ਨੇ ਮੰਗਣੀ ਨਵੀਂ COE, ਬੱਚੇ ਨੇ ਖੁਸ਼ ਹੋਣਾ ਮੇਰਾ ਵੀਜ਼ਾ ਆ ਗਿਆ, ਤੇ ਕਾਲਜ ਨੇ ਮਨਾ ਕਰ ਦੇਣਾ ਵੀ COE ਨਹੀਂ ਦਿੰਦਾ, GTE ਕ੍ਰਾਈਟੇਰੀਆ ਮੀਟ ਵੀ ਨਹੀਂ ਹੁੰਦਾ। ਸੋ ਆਪਣੇ ਕੰਸਲਟੈਂਟ ਨੂੰ ਇਹ ਪੁੱਛ ਲਓ, ਸਰ ਮੇਰੀ ਫਾਈਲ ਤਾਂ ਅੰਦਰ ਲੱਗੀ ਹੋਈ ਹੈ, ਪਰ ਜਿਹੜੇ ਕਾਲਜ ਦੇ ਨਵੇਂ ਰੂਲ ਆਏ, ਮੈਨੂੰ COE ਦੁਬਾਰਾ ਮਿਲ ਜੂਗੀ ਕਿ ਨਹੀਂ ਮਿਲ ਜੂਗੀ? ਸੋ ਇਹ ਚੀਜ਼ਾਂ ਨੂੰ ਚੈੱਕ ਕਰ ਲਓ, ਜੇ ਨਹੀਂ ਮਿਲਣੀ ਤਾਂ ਐਵੇਂ ਇੱਕ ਅਜੀਬ ਜੀ ਦੁਨੀਆ 'ਚ ਨਾ ਜੀਏ ਆਪਾਂ। ਮੇਰੇ ਕੋਲ ਵੀ, ਮੈਂ ਕੇਸ ਵਿਦਡਰਾ ਕੀਤੇ ਰਣਵੀਰ ਜੀ, ਮੰਚ ਤੇ ਬਹਿ ਕੇ ਕਹਿੰਦਾ ਮੈਂ ਕੇਸ ਵਿਦਡਰਾ ਵੀ ਕੀਤੇ, ਮੇਰੇ ਕੋਲ ਵੀ ਪਿਛਲੇ ਸਾਲ 'ਚ ਰਿਫਿਊਜ਼ਲਾਂ 4-6 ਆਈਆਂ ਨੇ। ਹਾਂ, ਐਤਕੀ ਰਿਫਿਊਜ਼ਲਾਂ ਨਹੀਂ ਆਈਆਂ, ਕਿਉਂਕਿ ਬਦਕਿਸਮਤੀ ਕਹਿ ਲਓ, ਚੰਗੀ ਕਿਸਮਤ ਕਹਿ ਲਓ, ਮੇਰੀ ਫਾਈਲਾਂ ਘੱਟ ਲੱਗੀਆਂ ਸੀ, ਮੈਂ ਲਾਈਆਂ ਘੱਟ ਸੀਗੀਆਂ, ਮੈਂ ਲੇਟੈਸਟ ਚਪੇੜ ਤੋਂ ਬਚ ਗਿਆ। ਮੇਰੇ ਕਈ ਬੱਚੇ ਮੇਰੇ ਤੋਂ ਨਾਰਾਜ਼ ਹੋਣੇ ਕਿ ਭਾਜੀ ਨੇ COE ਮੰਗਾ ਕੇ ਵੀ ਫਾਈਲ ਹੋਲਡ ਕੀਤੀ ਸੀ, ਜਾਂ ਭਾਜੀ COE ਨਹੀਂ ਮੰਗਾ ਰਹੇ ਸੀ, ਇਹੀ ਕਾਰਨ ਸੀ ਸਾਨੂੰ ਇਹ ਸੈਲਾਬ ਆਉਂਦਾ ਦਿਖ ਰਿਹਾ ਸੀਗਾ, ਕਿਉਂਕਿ ਕੁਝ ਮੀਟਿੰਗਸ ਹੁੰਦੀਆਂ ਐਮਬੈਸੀ ਨਾਲ ਕਾਲਜਸ ਦੀਆਂ, ਉਹ ਤੁਹਾਨੂੰ ਡਾਊਨਲੋਡ ਕਰਦੇ ਨੇ ਕਿ ਬਹਾਵ ਸਾਨੂੰ ਇਹ ਚੀਜ਼ਾਂ ਕਰਨ ਨੂੰ ਮਿਲੀਆਂ। ਮੈਂ ਅੱਜ ਮੰਚ ਤੇ ਕਹਿੰਦਾ ਸੀ ਕਈ ਬੱਚਿਆਂ ਨੂੰ ਹੋਲਡ ਕੀਤਾ ਸੀ, ਇਸੇ ਕਾਰਨ ਹੋਲਡ ਕੀਤਾ ਸੀ ਕਿ ਰਿਜੈਕਸ਼ਨ ਦਾ ਮੂੰਹ ਘੱਟੋ ਘੱਟ ਨਾ ਦੇਖਣ, ਜਿਨ੍ਹਾਂ ਦਾ ਅੱਜ ਆਸਟ੍ਰੇਲੀਆ ਨਹੀਂ ਹੋ ਰਿਹਾ ਉਹ ਨਿਊਜ਼ੀਲੈਂਡ ਦੀ ਓਪਰਚੁਨਿਟੀ ਵੀ ਮਿਸ ਨਾ ਕਰ ਜਾਣ, ਜਾਂ ਇੰਡੀਆ ਪਰ ਨਾਲ ਆਪਾਂ ਜਿੱਦ 'ਚ ਨਾ ਬੈਠੇ ਰਹੀਏ ਕਿ ਮੈਂ
ਨੇ ਕਿ ਬੱਚਿਆਂ ਦੀ ਆਸਟ੍ਰੇਲੀਆ ਦੀ ਜਿੱਦ ਕਿਉਂ ਹੈ ਜਦੋਂ ਕਿ ਇਹ ਵੀ ਪਤਾ ਹੈ ਕਿ ਉੱਥੇ ਬੱਚੇ ਫੇਲ ਹੋ ਰਹੇ ਨੇ, ਜਦੋਂ ਕਿ ਇਹ ਵੀ ਪਤਾ ਕਿ ਰਿਜੈਕਸ਼ਨਸ ਬਹੁਤ ਵੱਡੇ ਪੱਧਰ 'ਤੇ ਆ ਰਹੀ ਹੈ, ਜਦੋਂ ਕਿ ਇਹ ਵੀ ਪਤਾ ਹੈ ਕਿ PR ਬਹੁਤ ਔਖੀ ਹੈ ਪੰਜਾਬੀ ਸਟੂਡੈਂਟਸ ਲਈ, ਫਿਰ ਵੀ ਨਿਊਜ਼ੀਲੈਂਡ ਨਾਲੋਂ ਜ਼ਿੱਦ ਕਿਉਂ ਜਾ ਰਹੀ ਹੈ? ਦੋ ਕਾਰਨ, ਇੱਕ ਤਾਂ ਉੱਥੇ ਫਰੈਂਡ ਸਰਕਲ ਆ ਹਰੇਕ ਦੇ ਪਿੰਡ 'ਚੋਂ ਚਾਰ ਜਾਂ 'ਚ, ਇਹ 2002 ਤੋਂ ਲੈ ਕੇ 2009 ਤੱਕ ਹਰ ਪਿੰਡ 'ਚੋਂ 4-6 ਬੰਦੇ ਉੱਥੇ ਚਲੇ ਗਏ, ਕਿਸੇ ਨੇ ਕੋਠੀ ਪੱਕੀ ਪਾ ਲਈ, ਕਿਸੇ ਨੇ ਚੀਨੀ ਵਾਲੀ ਫੋਟੋ ਭੇਜਤੀ, ਸੋ ਆਪਾਂ ਨੂੰ ਉਹੀ ਇੱਕ ਭੁਲੇਖ ਹੈ। ਅੱਜ ਬੱਚੇ ਮੈਲਬਨ 'ਚ ਵੀ ਕਹਿੰਦੇ ਸਾਨੂੰ ਕੰਮ ਲੱਭਣ 'ਚ ਔੜ ਹੋ ਰਹੀ ਹੈ, ਜਿਹੜੇ ਕੰਸਲਟੈਂਟ ਇੱਥੇ ਬਹਿ ਕੇ ਕਹਿੰਦੇ ਆਸਟ੍ਰੇਲੀਆ 'ਚ ਬਹੁਤ ਕੰਮ ਹੈ, ਮੈਂ ਕਹਿੰਦਾ ਕੰਮ ਹੈਗਾ, ਅਸੀਂ ਸਟੂਡੈਂਟ ਵੀਜ਼ਾ ਪ੍ਰਮੋਟਰਸ ਹਾਂ, ਵਰਕ ਪਰਮਿਟ ਪ੍ਰਮੋਟਰ ਨਹੀਂ ਹੈਗੇ। ਇੱਕ ਵਾਰੀ ਕੰਮ ਕਰ ਲਓ, ਚਾਹੇ ਸਿਡਨੀ ਹੈ, ਚਾਹੇ ਮੈਲਬਨ ਹੈ, ਚਾਹੇ ਆਕਲੈਂਡ ਹੈ, ਚਾਹੇ ਟੋਰੋਂਟੋ ਹੈ, ਚਾਹੇ ਵੈਨਕੂਵਰ ਹੈ, ਹਰ ਮੁਲਕਾਂ 'ਚ ਪੁੱਛ ਕੇ ਦੇਖ ਲਓ, ਕੰਮ ਲੱਭਣਾ ਅੱਜ ਦੁਨੀਆ 'ਚ ਹਰ ਥਾਂ 'ਤੇ ਔਖਾ ਹੈ। ਇਹ ਸੋਚ ਕੇ ਬਾਹਰ ਨਾ ਜਾਈਏ ਕਿ ਜਾਂਦੇ ਸਾਰ ਮੈਨੂੰ ਕੰਮ ਲੱਭ ਜਾਣਾ, ਮੈਂ ਇੰਨੇ ਡਾਲਰ ਕਮਾ ਲੈਣੇ ਕਿ ਆਪਣਾ ਮੈਂ ਘਰ ਰੰਗ ਲੈਣਾ। ਥੈਂਕ ਯੂ ਜੀ। ਇੱਕ ਵਾਰੀ ਫਿਰ ਚੱਲਦੇ ਚੱਲਦੇ ਤੁਹਾਨੂੰ ਦੱਸ ਦੇ ਕਿ ਕੈਨੇਡਾ ਸੰਬੰਧੀ ਗੂਗਲ ਵੱਲੋਂ ਕਾਫੀ ਵੱਡੇ ਪੱਧਰ 'ਤੇ ਸੈਮੀਨਾਰ ਕੀਤੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਲਾਭ ਹੋਣਗੇ। ਵੱਡੇ ਪੱਧਰ ਤੋਂ ਭਾਵ ਇਹ ਨਹੀਂ ਕਿ ਬਹੁਤ ਵੱਡਾ ਮੇਲਾ ਹੈ, ਬਹੁਤ ਸਾਰੇ ਲਾਭ ਹੋਣਗੇ ਵਿਦਿਆਰਥੀ ਨੂੰ। 1 ਤਰੀਕ ਨੂੰ ਚੰਡੀਗੜ੍ਹ, 3 ਤਰੀਕ ਨੂੰ ਮੋਗਾ, 4 ਨੂੰ ਜਲੰਧਰ, 4 ਨੂੰ ਫਿਰ ਮੋਗਾ ਹੈਗਾ, ਔਰ 5 ਨੂੰ ਫਿਰ ਜਲੰਧਰ ਹੈਗਾ। ਇਹਨਾਂ ਦੀ ਡਿਟੇਲ ਜਿਹੜੀ ਸੈਮੀਨਾਰਾਂ ਦੀ ਉਹ ਐਡਵਰਟੀਜ਼ਮੈਂਟ ਜਿਹੜੀ ਇਸ਼ਤਿਹਾਰਬਾਜ਼ੀ ਹੈ ਆਸੇ ਪਾਸੇ ਪ੍ਰੋਗਰਾਮ 'ਤੇ ਕੀਤੀ ਜਾ ਰਹੀ ਹੈ, ਤਾਂ ਕਿ ਹਰ ਬੱਚੇ ਨੂੰ ਮੈਸੇਜ ਸੁਨੇਹਾ ਜਿਹੜਾ ਹੈਗਾ ਉਹ ਪਹੁੰਚ ਸਕੇ। ਸ਼ੋਅ ਦੇ ਵਿੱਚ ਵੀ ਇਹਦੀ ਡਿਟੇਲ ਪਾਈ ਹੋਈ ਹੈ, ਤਾਂ ਕਿ ਬੱਚੇ ਨੂੰ ਹਰ ਇੱਕ ਨੂੰ ਆਪਣੀ ਅਪਾਇੰਟਮੈਂਟ ਸੰਬੰਧੀ ਜਿਹੜਾ ਇੱਕ ਨੰਬਰ ਹੈਗਾ ਉਹ ਮਿਲ ਸਕੇ। ਸੋ ਪ੍ਰੋਗਰਾਮ ਇੱਥੇ ਖਤਮ ਕਰ ਰਹੇ ਹਾਂ। ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ ਗੂਗਲ ਵੱਲ ਦੇ ਨੰਬਰਾਂ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਕੱਲ ਨੂੰ 5:30 ਵਜੇ ਇਹੀ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਤੱਕ ਲਈ ਆਪਣੇ ਦੋਸਤ ਰਣਵੀਰ ਸੰਧੂ ਰਾਗੇ ਦਾ ਸ਼ੁਕਰੀਆ, ਧੰਨਵਾਦ।